ਇਸਰਾਇਲ ਨੇ ਯਹੋਵਾ ਦੇ ਅੱਗੇ ਫਿਰ ਬੁਰਾਈ ਕੀਤੀ। ਹਾਂਜੀ, ਯਹੋਵਾ ਨੇ ਉਹਨਾਂ ਨੂੰ ਕਨਾਨ ਦੇ ਰਾਜਾ, ਯਹੋਵਾ ਪਰਮੇਸ਼ਵਰ ਨੇ ਇਸਰਾਇਲੀ ਲੋਕਾਂ ਨੂੰ ਕਨਾਨ ਦੇ ਰਾਜਾ ਯਾਬੀਨ ਦੇ ਹੱਥ ਵਿੱਚ ਵੇਚ ਦਿੱਤਾ, ਜੋ ਹਸੋਰ ਵਿੱਚ ਰਾਜ ਕਰਦਾ ਸੀ, ਜੋ ਹਸੋਰ ਦੇ ਵਿੱਚ ਰਾਜ ਕਰਦਾ ਸੀ, ਅਤੇ ਉਸਦੇ ਸੈਨਾਪਤੀ ਦਾ ਨਾਮ ਸੀਸਰਾ ਸੀ, ਉਸ ਦੇ ਸੈਨਾਪਤੀ ਦਾ ਨਾਮ ਸੀਸਰਾ ਸੀ, ਜੋ ਉਪਰੀਆਂ ਕੌਮਾਂ ਦੇ ਹਰੋਸ਼ਤ ਵਿੱਚ ਵੱਸਦਾ ਸੀ। ਤਾਂ ਇਸਰਾਇਲੀਆਂ ਨੇ ਯਹੋਵਾ ਦੇ ਅੱਗੇ ਦੁਹਾਈ ਦਿੱਤੀ, ਪਹਿਲਾਂ ਬੁਰਾਈ ਕੀਤੀ, ਫਿਰ ਬਾਅਦ ਵਿੱਚ ਕੀ ਕੀਤਾ, ਦੁਹਾਈ ਦਿੱਤੀ। ਕਦੋਂ ਦੁਹਾਈ ਦਿੱਤੀ? ਜਦੋਂ ਦੁੱਖ ਦੇ ਵਿੱਚ ਆ ਗਏ, ਜਦੋਂ ਕਸ਼ਟ ਦੇ ਵਿੱਚ ਆ ਗਏ, ਜਦੋਂ ਪਰੇਸ਼ਾਨੀਆਂ ਦੇ ਵਿੱਚ ਆ ਗਏ, ਫਿਰ ਕੀ ਕੀਤਾ, ਔਰ ਜਦੋਂ ਸੁੱਖ ਸੀਗਾ, ਜਦੋਂ ਐਸ਼ ਆਰਾਮ ਸੀਗੇ, ਜਦੋਂ ਪਰਮੇਸ਼ਵਰ ਦੇ ਵੱਲੋਂ ਸੁੱਖ ਦੇ ਦਿਨ ਸੀਗੇ, ਉਦੋਂ ਕੀ ਕੀਤਾ, ਬੁਰਾਈ ਕੀਤੀ। ਅੱਜ ਇਸ ਤਰ੍ਹਾਂ ਹੀ ਚੱਲ ਰਿਹਾ ਆ, ਜਦੋਂ ਉਸ ਟਾਈਮ ਤੇ ਜਾਂਦਾ ਸੀ, ਅੱਜ ਵੀ ਇਸ ਤਰ੍ਹਾਂ ਦੇ ਆ। ਕੁਝ ਲੋਕਾਂ ਦੇ ਦਿਲ ਇਸ ਤਰ੍ਹਾਂ ਦੇ ਆ ਕਿ ਜਦੋਂ ਪਰਮੇਸ਼ਵਰ ਦੇ ਵੱਲੋਂ ਸੁੱਖ ਦੇ ਦਿਨ ਆ ਜਾਂਦੇ ਆ, ਫਿਰ ਉਹ ਪਰਮੇਸ਼ਵਰ ਦਾ ਧੰਨਵਾਦ ਕਰਨਾ ਭੁੱਲ ਜਾਂਦੇ ਆ, ਬਰਕਤਾਂ ਨੂੰ ਲੈ ਕੇ ਪਿੱਛੇ ਚਲੇ ਜਾਂਦੇ ਆ, ਚੰਗਿਆਈਆਂ ਨੂੰ ਲੈ ਕੇ ਪਿੱਛੇ ਹਟ ਜਾਂਦੇ ਆ। ਫਿਰ ਕਿਹੜੀ ਪ੍ਰਾਰਥਨਾ, ਕਿਹੜਾ ਪਰਮੇਸ਼ਵਰ, ਕਿਹੜਾ ਚਰਚ ਔਰ ਕਿਹੜਾ ਪਾਸਟਰ। ਲਿਖਿਆ ਇਸਰਾਇਲੀ ਲੋਕਾਂ ਨੇ ਪਰਮੇਸ਼ਵਰ ਦੇ ਅੱਗੇ ਬੁਰਾਈ ਕੀਤੀ, ਔਰ ਜਦੋਂ ਪਰਮੇਸ਼ਵਰ ਨੇ ਉਹਨਾਂ ਦੀ ਬੁਰਾਈ ਦੇ ਬਦਲੇ ਉਹਨਾਂ ਨੂੰ ਦੁੱਖ ਦੇਣਾ ਸ਼ੁਰੂ ਕੀਤਾ, ਉਹਨਾਂ ਦੀ ਬੁਰਾਈ ਦੇ ਬਦਲੇ ਉਹਨਾਂ ਨੂੰ ਦੁੱਖ ਕਿੰਨੇ ਸਾਲਾਂ ਦਾ ਮਿਲਿਆ, 20 ਸਾਲ। 20 ਸਾਲ ਦੁੱਖਾਂ ਦੇ ਵਿੱਚ ਰਹੇ। ਜਦੋਂ ਕਿਸੇ ਪਾਸੇ ਵਾਹ ਨਹੀਂ ਲੱਗੀ, ਤਾਂ ਫਿਰ ਪਰਮੇਸ਼ਵਰ ਦੇ ਅੱਗੇ ਦੁਹਾਈ ਦਿੱਤੀ ਉਹਨਾਂ ਨੇ। ਥੋੜਾ ਅੱਗੇ ਪੜ੍ਹੀਏ ਨਾ, ਕਿਉਂ ਜੋ ਉਸਦੇ ਕੋਲ, ਹਾਂਜੀ, 900 ਰੱਥ ਲੋਹੇ ਦੇ ਹਨ, ਅਤੇ ਉਸਨੇ ਵੀ ਮਰੇ ਤੀਕਰ 20 ਸਾਲਾਂ ਤੀਕਰ ਇਸਰਾਇਲੀਆਂ ਨੂੰ ਡਾਢਾ ਦੁੱਖ ਦਿੱਤਾ। ਇਸਰਾਇਲੀ ਲੋਕਾਂ ਨੂੰ ਕੀ ਕੀਤਾ, ਡਾਢਾ ਦੁੱਖ ਦਿੱਤਾ। ਕਿਉਂ ਦੁੱਖ ਦਿੱਤਾ? ਹੁਕਮ ਦੀ ਉਲੰਘਣਾ, ਪਰਮੇਸ਼ਵਰ ਦੇ ਵਚਨਾਂ ਦੇ ਉਲਟ ਚੱਲਣਾ। ਅਗਰ ਤੁਸੀਂ ਪਰਮੇਸ਼ਵਰ ਦੇ ਵਚਨਾਂ ਦੇ ਉੱਪਰ ਚੱਲ ਰਹੇ ਆ, ਤੌਬਾ ਕਰਕੇ ਚੱਲ ਰਹੇ ਆ, ਤੇ ਨੈਚੁਰਲ ਗੱਲ ਆ, ਬਾਈਬਲ ਬਿਆਨ ਕਰਦਾ ਕਿ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਦੇ ਦਿਨ ਆਉਣਗੇ, ਤੁਹਾਨੂੰ ਬਰਕਤਾਂ ਮਿਲਣਗੀਆਂ, ਤੁਹਾਡਾ ਅੰਦਰ ਬਾਹਰ ਆਉਣਾ ਜਾਣਾ ਮੁਬਾਰਕ ਹੋਏਗਾ, ਜਿਸ ਕੰਮ ਦੇ ਵਿੱਚ ਹੱਥ ਪਾਉਂਗੇ ਸਕਸੈਸਫੁਲ ਹੋ ਜਾਓਗੇ, ਬਾਈਬਲ ਦੇ ਵਿੱਚ ਏਦਾਂ ਕਰਕੇ ਲਿਖਿਆ ਆ। ਹਾਲੇਲੂਯਾ, ਹਾਲੇਲੂਯਾ। ਲੇਕਿਨ ਜਦੋਂ ਤੁਸੀਂ ਵਚਨ ਦੇ ਉਲਟ ਚੱਲੋਗੇ, ਪਰਮੇਸ਼ਵਰ ਨੂੰ ਪਿੱਛੇ ਰੱਖ ਕੇ ਚੱਲੋਗੇ, ਪਰਮੇਸ਼ਵਰ ਦੇ ਵਚਨ ਨੂੰ ਭੁੱਲ ਕੇ ਬੁਰੀਆਈ ਕਰੋਗੇ, ਆਪਣੀਆਂ ਇੱਛਾਵਾਂ ਦੇ ਵਿੱਚ ਔਰ ਪਾਪ ਦੇ ਵਿੱਚ ਫਸ ਜਾਓਗੇ, ਫਿਰ ਪਰਮੇਸ਼ਵਰ ਦੇ ਵੱਲੋਂ ਦੁੱਖ ਦੇ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਗੇ। ਹਾਲੇਲੂਯਾ, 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 ਹਾਲੇਲੂਯਾ। ਇਨਸਾਨ ਦੀ ਜ਼ਿੰਦਗੀ 'ਚ ਦੁੱਖ ਕਦੋਂ ਆਉਂਦਾ ਹੈ? ਜਦੋਂ ਉਹ ਪਰਮੇਸ਼ਵਰ ਦੇ ਵਚਨਾਂ ਤੋਂ ਭਟਕਦਾ ਹੈ, ਜਦੋਂ ਆਪਣੀ ਇੱਛਾਵਾਂ ਦੇ ਖੁਆਇਸ਼ਾਂ ਦੇ ਵਿੱਚ ਫਸ ਜਾਂਦਾ ਹੈ, ਜਦੋਂ ਪਰਮੇਸ਼ਵਰ ਦੀ ਉਸ ਕਿਰਪਾ ਨੂੰ ਭੁੱਲ ਜਾਂਦਾ ਹੈ, ਉਦੋਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦਾ ਹੈ। 20 ਸਾਲ ਤੱਕ ਇਸਰਾਇਲੀ ਲੋਕ ਦੁੱਖਾਂ ਦੇ ਵਿੱਚ ਰਹੇ, ਸਿਰਫ ਪਰਮੇਸ਼ਵਰ ਦੀ ਹੁਕਮ ਦੀ ਉਲੰਘਣਾ ਕਰਨ ਦੇ ਕਰਕੇ। ਔਰ ਜਦੋਂ ਅਹਿਸਾਸ ਹੋਇਆ, ਜਦੋਂ ਪਤਾ ਲੱਗਾ ਕਿ ਹਾਂ, ਸਾਡੇ ਇੱਕ ਜਿੰਦਾ ਪਰਮੇਸ਼ਵਰ ਹੈਗਾ ਆ, ਜਿਹੜਾ ਸਾਡੀ ਪ੍ਰਾਰਥਨਾ ਨੂੰ ਸੁਣਦਾ ਆ, ਸਾਨੂੰ ਵਿਆਰੀਆਂ ਤੋਂ ਛੁਟਕਾਰਾ ਦਿਲਾਉਂਦਾ ਆ, ਫਿਰ ਲਿਖਿਆ ਉਹਨਾਂ ਨੇ ਦੁਹਾਈ ਦਿੱਤੀ ਪਰਮੇਸ਼ਵਰ ਦੇ। ਪਹਿਲਾਂ ਬੁਰਾਈ ਕੀਤੀ, ਫਿਰ ਦੁੱਖ ਆਇਆ, ਫਿਰ ਜਦੋਂ ਦੁੱਖ ਸਹਿਣ ਤੋਂ ਬਾਹਰ ਹੋ ਗਿਆ, ਲਿਖਿਆ ਫਿਰ ਉਹਨਾਂ ਨੇ ਦੁਹਾਈ ਦਿੱਤੀ ਤੇ ਪਰਮੇਸ਼ਵਰ ਨੇ ਸੁਣ ਲਈ। ਹਾਲੇਲੂਯਾ, ਹਾਲੇਲੂਯਾ। ਕਿ ਬਾਈਬਲ ਆਖਦਾ ਕਿ ਦਇਆ ਕਰਨ ਦੇ ਵਿੱਚ ਧਨੀ ਉਹਦੇ ਜਿਹਾ ਕੋਈ ਨਹੀਂ ਆ। ਹਾਲੇਲੂਯਾ, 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 ਹਾਲੇਲੂਯਾ। ਅਗਰ ਮੈਂ ਤੁਹਾਨੂੰ ਪੂਰਾ ਪੜਾਵਾਂ ਤੇ ਫਿਰ ਟਾਈਮ ਘੱਟ ਜਾਏਗਾ, ਆਪਣੇ ਘਰ ਜਾ ਕੇ ਪੜ ਲੈਣਾ। ਮੈਂ ਤੁਹਾਨੂੰ ਥੋੜਾ ਥੋੜਾ ਸਿਖਾਉਣਾ ਆ। ਹੁਣ ਆ ਜਾਈਏ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚ, ਥੋੜਾ ਅੱਗੇ ਚੱਲਾਂਗੇ। 6 ਬਾਪ ਉਹਦੀ 1 ਆਇਤ ਤੋਂ ਲੈ ਕੇ 6 ਆਇਤ ਤੱਕ ਪੜ੍ਹੀਏ ਜਰਾ। ਨਿਆਂਇਆਂ ਦੀ ਪੁਸਤਕ 6 ਬਾਪ ਉਹਦਾ 1 ਨੰਬਰ ਪੰਕਤੀ ਤੋਂ ਲੈ ਕੇ 6 ਨੰਬਰ ਪੰਕਤੀ ਤੱਕ ਪੜ੍ਹੀਏ ਸਰ। ਇਸਰਾਇਲੀਆਂ ਨੇ ਯਹੋਵਾ ਅੱਗੇ ਬੁਰਾਈ ਕੀਤੀ, ਜਦੋਂ ਉਹਨਾਂ ਨੇ ਦੁਹਾਈ ਦਿੱਤੀ, ਪਰਮੇਸ਼ਵਰ ਨੇ ਸੁਣ ਲਈ, ਉਸ ਤੋਂ ਬਾਅਦ ਕੀ ਹੋਇਆ, ਫਿਰ ਸੁੱਖ ਦੇ ਦਿਨ ਉਹਨਾਂ ਦੇ ਜੀਵਨ ਦੇ ਵਿੱਚ ਆ ਗਏ, ਕਿਉਂਕਿ ਉਹ ਪਰਮੇਸ਼ਵਰ ਦੇ ਵਚਨਾਂ ਦੇ ਮੁਤਾਬਿਕ ਚੱਲਣਾ ਸ਼ੁਰੂ ਹੋ ਗਏ।
ਤੁਹਾਨੂੰ ਪਤਾ ਕਿ ਜਿਹੜੇ ਮਸੀਹ ਲੋਕ ਆ ਉਹ ਗਰੀਬ ਕਿਉਂ ਆ, ਮਸੀਹ ਲੋਕ ਆ ਬਿਮਾਰੀਆਂ ਚ ਕਿਉਂ ਆ, ਮਸੀਹ ਲੋਕ ਆ ਚਰਚ ਆਉਂਦੇ ਆ ਪਰ ਦੁੱਖਾਂ ਚ ਕਿਉਂ ਆ? ਅੱਜ ਤੁਹਾਨੂੰ ਉਹਦਾ ਕਾਰਨ ਪਤਾ ਲੱਗੇਗਾ, ਅੱਜ ਤੁਹਾਨੂੰ ਉਹਦਾ ਕਾਰਨ ਪਤਾ ਲੱਗੇਗਾ ਕਿਉਂ ਉਹ ਬੰਧਨਾਂ ਦੇ ਵਿੱਚ ਆ, ਕਿਉਂ ਉਹ ਛੁਡਾਏ ਨਹੀਂ ਜਾਂਦੇ, ਕਿਉਂ ਉਹ ਆਜ਼ਾਦ ਨਹੀਂ ਹੁੰਦੇ, ਕਿਉਂ ਉਹ ਜ਼ਿਆਦਾ ਪ੍ਰਫੁੱਲਿਤ ਨਹੀਂ ਆ? ਅੱਜ ਤੁਹਾਨੂੰ ਉਹਦੇ ਕਾਰਨ ਪਤਾ ਲੱਗਣਗੇ। ਹਾਲੇਲੂਯਾ, ਹਾਲੇਲੂਯਾ। ਫਿਰ ਪਰਮੇਸ਼ਵਰ ਦੇ ਵੱਲੋਂ ਸੁਖਰ ਦਿਨ ਉਹਨਾਂ ਦੇ ਜੀਵਨ ਦੇ ਵਿੱਚ ਆ ਗਏ, ਬਹੁਤ ਕੁਝ ਅੱਛਾ ਚੱਲ ਰਿਹਾ ਸੀਗਾ। ਔਰ ਕੁਝ ਟਾਈਮ ਬਾਅਦ ਫਿਰ ਉਹ ਆਪਣੀ ਖੁਸ਼ੀ ਦੇ ਵਿੱਚ ਪਾਪ ਦੇ ਵਿੱਚ ਚਲੇ ਗਏ। ਹਾਲੇਲੂਯਾ, ਹਾਲੇਲੂਯਾ। ਹਾਂਜੀ ਪੜ੍ਹੀਏ ਅੱਗੇ। ਇਸਰਾਇਲੀਆਂ ਨੇ ਯਹੋਵਾ ਦੇ ਅੱਗੇ ਫਿਰ ਬੁਰਾਈ ਕੀਤੀ, ਤਾਂ ਯਹੋਵਾ ਨੇ ਉਹਨਾਂ ਨੂੰ 70 ਵਰੇ ਤੋੜੀ, 70 ਸਾਲਾਂ ਦੇ ਤੱਕ ਮਿਦਿਆਨੀ ਦੇ ਹੱਥ ਵਿੱਚ ਛੱਡ ਦਿੱਤਾ। ਇਹਨਾਂ ਦੇ ਹੱਥਾਂ ਦੇ ਵਿੱਚ ਮਿਦਿਆਨੀ ਲੋਕ, ਮਿਦਿਆਨੀ ਲੋਕਾਂ ਦੇ ਹੱਥਾਂ ਦੇ ਵਿੱਚ ਉਹਨਾਂ ਨੂੰ ਕਰ ਦਿੱਤਾ। ਕਦੋਂ? ਕਿਉਂ? ਕਿਉਂਕਿ ਉਹਨਾਂ ਨੇ ਪਰਮੇਸ਼ਵਰ ਦੇ ਹੁਕਮ ਦੀ ਉਲੰਘਣਾ ਕੀਤੀ, ਪਰਮੇਸ਼ਵਰ ਦੇ ਵਚਨਾਂ ਦੇ ਉਲਟ ਚੱਲੇ। ਸਭ ਨੂੰ ਸਮਝ ਆ ਰਹੀ ਹੈ ਜੋ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ? ਮੈਂ ਬੜੇ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਸਮਝਾ ਰਿਹਾ, ਬੜੇ ਧਿਆਨ ਦੇ ਨਾਲ ਸੁਣਨਾ। ਪਰਮੇਸ਼ਵਰ ਦਾ ਆਤਮਾ ਸਾਡੇ ਸਭਨਾਂ ਦੀ ਮਦਦ ਕਰੇ। ਹਾਲੇਲੂਯਾ, ਹਾਲੇਲੂਯਾ। ਲਿਖਿਆ ਇਸਰਾਇਲੀਆਂ ਨੇ ਫਿਰ ਪਰਮੇਸ਼ਵਰ ਦੇ ਅੱਗੇ ਬੁਰਾਈ ਕੀਤੀ, ਪਰਮੇਸ਼ਵਰ ਦੇ ਅੱਗੇ ਬੁਰਾਈ ਕੀਤੀ, ਔਰ ਉਹਨਾਂ ਦੀ ਬੁਰਿਆਈ ਦੇ ਕਾਰਨ ਪਰਮੇਸ਼ਵਰ ਨੇ 7 ਸਾਲਾਂ ਤੱਕ ਮਿਦਿਆਨੀ ਦੇ ਹੱਥਾਂ ਦੇ ਵਿੱਚ ਦੇ ਦਿੱਤਾ ਉਹਨਾਂ ਨੂੰ। ਤੁਹਾਨੂੰ ਪਤਾ ਹੈ ਜਦੋਂ ਤੁਸੀਂ ਕਲਾਮ ਹੋ ਕੇ ਪੜੋਗੇ ਤੁਹਾਨੂੰ ਪਤਾ ਲੱਗੇਗਾ ਕਿ ਜਦੋਂ ਇਸਰਾਇਲੀ ਲੋਕ ਇੰਨੇ ਕੁ ਦੁਖੀ ਹੋ ਗਏ, ਇੰਨੇ ਕੁ ਪਰੇਸ਼ਾਨ ਹੋ ਗਏ ਕਿ ਉਹਨਾਂ ਨੂੰ ਖਾਣ ਦੀ ਰੋਟੀ ਨਹੀਂ ਮਿਲਦੀ ਸੀ। ਹਾਲੇਲੂਯਾ, ਹਾਲੇਲੂਯਾ। ਉਹਨਾਂ ਨੂੰ ਖਾਣ ਦੇ ਲਈ ਰੋਟੀ ਨਹੀਂ ਮਿਲਦੀ ਸੀ, ਕਿਉਂ? ਕਿਉਂਕਿ ਜਦੋਂ ਉਹ ਬੀਜਦੇ ਸੀਗੇ, ਜਦੋਂ ਬੀਜ ਬੀਜਦੇ ਸੀ, ਮਿਦਿਆਨੀ ਲੋਕ ਆਉਂਦੇ ਸੀਗੇ ਤੇ ਸਭ ਤਹਿਸ ਨਹਿਸ ਕਰਕੇ ਚਲੇ ਜਾਂਦੇ ਸੀਗੇ। ਉਹਨਾਂ ਦੇ ਊਂਟ, ਉਹਨਾਂ ਦੀਆਂ ਭੇਡਾਂ, ਅਗਰ ਉਹ ਚੋਰੀ ਚੋਰੀ ਵਧਾਉਂਦੇ ਵੀ ਸੀਗੇ, ਰੱਖਦੇ ਵੀ ਸੀਗੇ, ਤੇ ਮਿਦਿਆਨੀ ਲੋਕ ਲਿਖਿਆ ਕੀੜੀਆਂ ਦੇ ਧੂੜ ਦੇ ਸਮਾਨ ਸੀਗੇ। ਜਦੋਂ ਆਉਂਦੇ ਸੀਗੇ ਤੇ ਸਭ ਤਹਿਸ ਨਹਿਸ ਕਰਕੇ ਚਲੇ ਜਾਂਦੇ ਸੀ। ਹਾਲੇਲੂਯਾ, ਹਾਲੇਲੂਯਾ। ਥੋੜਾ ਅੱਗੇ ਪੜ੍ਹੀਏ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚ। ਮਿਦਿਆਨੀਆਂ ਦਾ ਹੱਥ ਇਸਰਾਇਲੀਆਂ ਦੇ ਉੱਤੇ ਤਕੜਾ ਹੋਇਆ, ਕਿਉਂ? ਸਾਡੇ ਤੇ ਸ਼ੈਤਾਨ ਹੈਵੀ ਹੋ ਜਾਂਦਾ ਆ, ਕਿਉਂ? ਅਸੀਂ ਜੋ ਕਰਨਾ ਚਾਹੁੰਦੇ ਉਹ ਨਹੀਂ ਕਰਦੇ, ਔਰ ਜੋ ਨਹੀਂ ਕਰਨਾ ਚਾਹੁੰਦੇ ਉਹ ਸਾਡੇ ਕੋਲ ਫਟਾਫਟ ਹੋ ਜਾਂਦਾ ਆ, ਕਿਉਂ? ਕਿਉਂਕਿ ਸ਼ੈਤਾਨ ਜਿਹੜਾ ਸਾਡੇ ਉੱਤੇ ਹੈਵੀ ਹੋ ਜਾਂਦਾ, ਕਿਉਂਕਿ ਸ਼ੈਤਾਨ ਕੀ ਹੋ ਜਾਂਦਾ? ਸਾਡੇ ਉੱਤੇ ਹੈਵੀ ਹੋ ਜਾਂਦਾ, ਕਿਉਂਕਿ ਅਸੀਂ ਪਰਮੇਸ਼ਵਰ ਦੇ ਵਚਨਾਂ ਦੇ ਅਧੀਨ ਨਹੀਂ ਆ, ਅਸੀਂ ਇੱਕ ਦਾਇਰੇ ਦੇ ਵਿੱਚ ਨਹੀਂ ਆ ਕਿ ਪਰਮੇਸ਼ਵਰ ਦਾ ਕਲਾਮ ਜਿਹੜਾ ਸਾਨੂੰ ਪ੍ਰੋਟੈਕਟ ਕਰ ਸਕੇ। ਅਸੀਂ ਉਸ ਦਾਇਰੇ ਦੇ ਵਿੱਚੋਂ ਬਾਹਰ ਆ ਜਾਂਦੇ ਹਾਂ। ਜਦੋਂ ਬਾਹਰ ਆਉਂਦੇ ਆ ਤੇ ਫਿਰ ਜਿਹੜਾ ਸ਼ੈਤਾਨ ਆ ਸਾਡੇ ਤੇ ਹੈਵੀ ਹੋ ਜਾਂਦਾ। ਹਾਲੇਲੂਯਾ, ਹਾਲੇਲੂਯਾ। ਹਾਂਜੀ ਪੜ੍ਹੀਏ ਅੱਗੇ। ਮਿਦਿਆਨੀਆਂ ਦੇ ਹੱਥ ਪਰਮੇਸ਼ਵਰ ਦਾ ਪਵਿੱਤਰ ਕਲਾਮ ਜਿਹੜਾ ਸਾਨੂੰ ਕੁਝ ਦਾਇਰੇ ਦੇ ਵਿੱਚ ਰਹਿਣ ਦੇ ਲਈ ਕਹਿੰਦਾ ਆ, ਉਹ ਆਪਣੇ ਵਚਨਾਂ ਦੇ ਵਿੱਚ ਰਹਿਣ ਦੇ ਲਈ ਸਾਨੂੰ ਕਹਿੰਦਾ ਆ। ਜਦੋਂ ਅਸੀਂ ਉਸ ਦਾਇਰੇ ਤੋਂ ਬਾਹਰ ਆਉਂਦੇ ਹਾਂ ਫਿਰ ਕੀ ਹੁੰਦਾ? ਇੱਕ ਤਾਂ ਪਰਮੇਸ਼ਵਰ ਦੀ ਹੁਕਮ ਦੀ ਉਲੰਘਣਾ ਹੁੰਦੀ ਆ, ਦੂਸਰਾ ਸ਼ੈਤਾਨ ਜਿਹੜਾ ਸਾਡੇ ਉੱਤੇ ਹੈਵੀ ਹੋ ਜਾਂਦਾ। ਸ਼ਾਉਲ, ਸ਼ਾਉਲ ਤਦ ਤੱਕ ਪਰਮੇਸ਼ਵਰ ਦੀ ਕਿਰਪਾ ਦੇ ਅਧੀਨ ਰਿਹਾ ਜਦ ਤੱਕ ਉਹ ਪਰਮੇਸ਼ਵਰ ਦੇ ਵਚਨਾਂ ਦੇ ਵਿੱਚ ਰਿਹਾ। ਜਿੱਦਾਂ ਹੀ ਉਹਨੇ ਪਰਮੇਸ਼ਵਰ ਦੇ ਵਚਨ ਦੀ ਉਲੰਘਣਾ ਕੀਤੀ, ਨਾਲ ਹੀ ਦੁਸ਼ਟ ਆਤਮਾ ਉਹਦੇ ਉੱਪਰ ਆਉਣਾ ਸ਼ੁਰੂ ਹੋ ਗਿਆ, ਉਹਨੂੰ ਸਤਾਉਣਾ ਸ਼ੁਰੂ ਕਰ ਦਿੱਤਾ, ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਕਾਰਨ ਕੀ ਸੀਗਾ? ਪਰਮੇਸ਼ਵਰ ਦੇ ਹੁਕਮ ਦੀ ਉਲੰਘਣਾ। ਸਤਾਉਂਦਾ ਹੁੰਦਾ ਸੀਗਾ ਦੁਸ਼ਟ ਆਤਮਾ ਨੂੰ ਆ ਕੇ ਸ਼ਾਉਲ ਨੂੰ। ਕਿਹਨੇ ਜਣਿਆਂ ਨੂੰ ਪਤਾ ਆ? ਜੋ ਲੋਕ ਬਾਈਬਲ ਪੜ੍ਹਦੇ ਉਹਨਾਂ ਨੂੰ ਪਤਾ ਆ। ਜਦੋਂ ਸ਼ਾਉਲ ਨੇ ਪਰਮੇਸ਼ਵਰ ਦੇ ਹੁਕਮ ਦੀ ਉਲੰਘਣਾ ਕੀਤੀ, ਉਸ ਤੋਂ ਬਾਅਦ ਪਰਮੇਸ਼ਵਰ ਕੋਲ ਇੱਕ ਦੁਸ਼ਟ ਆਤਮਾ ਨੂੰ ਹੁਕਮ ਦਿੱਤਾ ਗਿਆ ਕਿ ਉਹ ਸ਼ਾਉਲ ਨੂੰ ਪਰੇਸ਼ਾਨ ਕਰੇ, ਦੁੱਖ ਦੇਵੇ। ਹਾਲੇਲੂਯਾ, ਹਾਲੇਲੂਯਾ। ਮਸੀਹ ਲੋਕਾਂ ਦੇ ਜੀਵਨ 'ਚ ਦੁੱਖ ਕਿਉਂ ਆਉਂਦੇ ਆ? ਇਸੇ ਕਾਰਨ ਆਉਂਦੇ ਆ ਕਿ ਉਹ ਜਾਣ ਬੁੱਝ ਕੇ ਵੀ ਪਾਪ ਦੇ ਵਿੱਚ ਪੈ ਜਾਂਦੇ ਆ, ਪਤਾ ਹੋਣ ਦੇ ਬਾਵਜੂਦ ਵੀ ਉਹ ਦਾਇਰੇ 'ਚੋਂ ਬਾਹਰ ਆ ਜਾਂਦੇ ਆ, ਜਿਹਦੇ ਵਿੱਚੋਂ ਪਰਮੇਸ਼ਵਰ ਨੇ ਸਾਨੂੰ ਆਉਣ ਦੇ ਲਈ ਮਨਾ ਕੀਤਾ ਕਿ ਤੁਸੀਂ ਵਚਨ ਦੇ ਦਾਇਰੇ ਦੇ ਵਿੱਚ ਰਹਿਣਾ, ਇਹੀ ਤੁਹਾਡਾ ਜੀਵਨ ਆ। ਅਗਰ ਦਾਇਰੇ ਦੇ ਵਿੱਚ ਰਹੋਗੇ ਤਾਂ ਸਵਰਗ ਰਾਜ ਦੇ ਅਧਿਕਾਰੀ ਆ। ਹਾਲੇਲੂਯਾ, ਹਾਲੇਲੂਯਾ। ਜੋ ਲੋਕ ਦਾਇਰੇ ਤੋਂ ਬਾਹਰ ਆਉਂਦੇ ਆ ਉਹ ਪਰਮੇਸ਼ਵਰ ਦੇ ਹੁਕਮ ਦੀ ਉਲੰਘਣਾ ਕਰਦੇ ਆ ਤੇ ਦੁੱਖਾਂ ਦੇ ਵਿੱਚ ਪੈ ਜਾਂਦੇ ਆ।
ਪਰੇਸ਼ਾਨੀਆਂ ਦੇ ਵਿੱਚ ਪੈ ਜਾਂਦੇ, ਬਿਮਾਰੀਆਂ ਦੇ ਵਿੱਚ ਪੈ ਜਾਂਦੇ ਆ। ਕਿਉਂ? ਬਿਮਾਰੀ ਦੁਆਰਾ ਮੁੜ ਆ ਸਾਡੇ ਜੀਵਨ ਦੇ ਵਿੱਚ ਆ ਜਾਂਦੀ ਆ। ਕਿਉਂ? ਸ਼ੈਤਾਨ ਸਾਨੂੰ ਫਿਰ ਸਤਾਉਣਾ ਸ਼ੁਰੂ ਕਰ ਦਿੰਦਾ। ਕਿਉਂ? ਸਾਨੂੰ ਭੈਣੇ ਭੈਣੇ ਸੁਪਨੇ ਆਉਂਦੇ ਆ। ਕਾਰਨ ਇਹੀ ਆ, ਕਿਉਂਕਿ ਇਹਦੇ ਵੱਲ ਗੌਰ ਨਹੀਂ ਕਰਦਾ ਬੰਦਾ ਕੋਈ। ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਦੇ ਖਿਲਾਫ਼ ਜਾਵਾਂਗੇ, ਉਹ ਵੀ ਸਾਡੇ ਖਿਲਾਫ਼ ਹੋ ਜਾਏਗਾ। ਅਗਰ ਉਹਦੇ ਵੱਲ ਜਾਵਾਂਗੇ ਤਾਂ ਉਹ ਵੀ ਸਾਡੇ ਵੱਲ ਹੋ ਜਾਏਗਾ। ਬੋਲੋ ਆਮੇਨ। ਡਿਪੈਂਡ ਕਰਦਾ ਤੁਹਾਡੇ ਉੱਪਰ। ਕਿਹਨੇ ਜਣਾ ਨੂੰ ਮੇਰੀਆਂ ਗੱਲਾਂ ਸਮਝ ਆ ਰਹੀਆਂ? ਆਈਏ ਥੋੜਾ ਅੱਗੇ ਚੱਲਾਂਗੇ ਪਰਮੇਸ਼ਵਰ ਦੇ ਕਲਾਮ ਦੇ ਵਿੱਚ। ਹਾਂਜੀ, ਮਿਦਿਆਨੀ ਲੋਕ ਉਹਨਾਂ ਨੂੰ ਇੰਨਾ ਪਰੇਸ਼ਾਨ ਕਰਨ ਲੱਗ ਗਏ। ਅੱਜ ਸ਼ੈਤਾਨ ਕਿਉਂ ਪਰੇਸ਼ਾਨ ਕਰਦਾ ਆ? ਕਿਉਂ ਦੁੱਖਾਂ ਦੇ ਵਿੱਚ ਪਾਉਂਦਾ ਆ? ਕਾਰਨ ਹੁਕਮ ਦੀ ਉਲੰਘਣਾ, ਪਰਮੇਸ਼ਵਰ ਦੇ ਵਚਨਾਂ ਦੇ ਉਲਟ। ਪਰਮੇਸ਼ਵਰ ਦੀ ਨਹੀਂ ਸੁਣਦੇ ਆ, ਉਹ ਵੀ ਨਹੀਂ ਤੁਹਾਡੀ ਸੁਣੇਗਾ। ਅੱਜ ਉਹਦੀ ਸੁਣਦੇ ਆ ਤੇ ਕੱਲ ਉਹ ਤੁਹਾਡੀ ਸੁਣੇਗਾ। ਅੱਜ ਤੁਸੀਂ ਇਗਨੋਰ ਕਰਦੇ ਆ ਤੇ ਕੱਲ ਉਹ ਤੁਹਾਨੂੰ ਇਗਨੋਰ ਕਰੇਗਾ। ਹਾਲੇਲੂਯਾ! ਡਿਪੈਂਡ ਕਰਦਾ ਤੁਹਾਡੇ ਉੱਪਰ। ਇੱਕ ਕਦਮ ਤੁਸੀਂ ਵਧਾਉਣਾ ਤੇ ਇੱਕ ਕਦਮ ਪਰਮੇਸ਼ਵਰ ਨੇ ਵਧਾਉਣਾ ਹੈ। ਡਿਪੈਂਡ ਕਰਦਾ ਤੁਹਾਡੇ ਉੱਤੇ, ਪਹਿਲ ਤੁਸੀਂ ਕਰਨੀ ਆ। ਹਾਲੇਲੂਯਾ! ਹਾਲੇਲੂਯਾ! ਹਾਂਜੀ, ਅਤੇ ਮਿਦਿਆਨੀਆਂ ਦੇ ਕਾਰਨ ਇਸਰਾਇਲੀਆਂ ਨੇ ਆਪਣੇ ਲਈ ਪਹਾੜਾਂ ਵਿੱਚ ਕੂਰੇ ਅਤੇ ਗੁਫਾ ਹਰ ਕੋਟ ਬਣਾਏ। ਆਪਣੇ ਆਪ ਨੂੰ ਬਚਾਉਣ ਦੇ ਲਈ, ਆਪਣੇ ਆਪ ਨੂੰ ਜਿਉਂਦਾ ਰੱਖਣ ਦੇ ਲਈ ਲਿਖਿਆ ਮਿਦਿਆਨੀਆਂ ਦਾ ਹੱਥ ਇੰਨਾ ਕੁ ਤਕੜਾ ਹੋ ਗਿਆ ਕਿ ਇਸਰਾਇਲੀ ਲੋਕ ਪਹਾੜਾਂ ਦੇ ਵਿੱਚ ਜਾ ਕੇ ਉਹਨਾਂ ਨੇ ਗੁਫਾਵਾਂ ਬਣਾ ਲਈਆਂ, ਖੁੱਡਾਂ ਕੱਢ ਲਈਆਂ, ਉਹਨਾਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਆਪਣੇ ਆਪ ਨੂੰ ਬਚਾਉਣ ਦੇ ਲਈ। ਕਿਉਂਕਿ ਜਦੋਂ ਮਿਦਿਆਨੀ ਲੋਕ ਆਉਂਦੇ ਸੀਗੇ, ਬਾਈਬਲ 'ਚ ਲਿਖਿਆ ਉਹ ਇੱਕ ਧੂੜ ਦੀ ਸਮਾਨ ਸੀਗੇ, ਕੀੜੀਆਂ ਦੀ ਤਰ੍ਹਾਂ, ਗਿਣਤੀ ਤੋਂ ਬਾਹਰ ਇੰਨੇ ਲੋਕ ਸੀਗੇ। ਔਰ ਆਪਣੇ ਆਪ ਨੂੰ ਲੁਕਾਉਂਦੇ ਸੀਗੇ ਖੁੱਡਾਂ ਦੇ ਵਿੱਚ। ਹਾਂਜੀ, ਅਤੇ ਅਜਿਹਾ ਹੁੰਦਾ ਸੀ ਭਈ ਜਿਸ ਵੇਲੇ ਇਸਰਾਇਲੀ ਕੁਝ ਬੀਜਦੇ ਸਨ, ਹਾਂਜੀ, ਤਾਂ ਮਿਦਿਆਨੀ ਅਤੇ ਅਮਾਲੇਕੀ ਅਤੇ ਪੂਰਬੀ ਲੋਕ ਉਹਨਾਂ ਉੱਤੇ ਚੜ੍ਹ ਆਉਂਦੇ ਸਨ। ਕਿੰਨੇ ਲੋਕ ਚੜ੍ਹ ਆਉਂਦੇ ਸੀਗੇ ਉਹਨਾਂ ਦੇ ਉੱਪਰ, ਉਹਨਾਂ ਦੇ ਹੁਕਮ ਦੀ ਉਲੰਘਣਾ ਕਰਨ ਦੇ ਕਾਰਨ। ਲਿਖਿਆ ਕਿ ਜਦ ਉਹ ਬੀਜ ਬੀਜਦੇ ਸਨ ਤੇ ਮਿਦਿਆਨੀ ਅਮਾਲੇਕੀ ਤੇ ਪੂਰਬੀ ਲੋਕ ਉਹਨਾਂ ਦੇ ਉੱਪਰ ਚੜ੍ਹ ਆਉਂਦੇ ਸੀਗੇ, ਹਾਂਜੀ, ਅਤੇ ਉਹਨਾਂ ਦੇ ਸਾਹਮਣੇ ਤੰਬੂ ਲਾ ਕੇ ਪੈਲੀਆਂ ਦਾ ਫਲ ਅਜ਼ਾ ਦੇ ਅਪਰਨ ਤੋਰੀ ਉਜਾੜ ਦਿੰਦੇ ਸਨ। ਉੱਗਣ ਤੋਂ ਜਦ ਉੱਗਦਾ ਸੀਗਾ ਉਦੋਂ ਹੀ ਉਹ ਤਬਾਹ ਕਰ ਦਿੰਦੇ ਸੀਗੇ। ਇੰਨਾ ਕੁ ਉਹਨਾਂ ਨੂੰ ਗੁਲਾਮ ਬਣਾ ਲਿਆ ਸੀਗਾ, ਉਹਨਾਂ ਨੇ ਇੰਨਾ ਕੁ ਉਹਨਾਂ ਨੂੰ ਪਰੇਸ਼ਾਨ ਕਰ ਦਿੱਤਾ ਸੀਗਾ ਕਿ ਉਹ ਰੋਟੀ ਤੋਂ ਵੀ ਮਤਾਸ ਹੋ ਗਏ ਸੀਗੇ। ਕਿਹਨਾਂ ਜਣਾਂ ਨੂੰ ਸਮਝ ਆ ਰਹੀ ਹੈ? ਪਰਮੇਸ਼ਵਰ ਦੇ ਹੁਕਮ ਦੀ ਉਲੰਘਣਾ, ਜਿਹੜਾ ਬਾਰ ਬਾਰ ਤੋਬਾ ਕਰਦਾ ਆ ਫਿਰ ਡਿੱਗ ਜਾਂਦਾ ਆ, ਤੋਬਾ ਕਰਦਾ ਫਿਰ ਡਿੱਗ ਜਾਂਦਾ ਆ। ਕਿਹਨੇ ਗੱਲ ਨੂੰ ਸਮਝ ਆ ਰਹੀ ਹੈ? ਬਾਈਬਲ 'ਚ ਲਿਖਿਆ ਧਰਮੀ ਸੱਤ ਵਾਰੀ ਵੀ ਡਿੱਗੇਗਾ ਖੜਾ ਕੀਤਾ ਜਾਏਗਾ। ਹਾਂਜੀ, ਅਤੇ ਇਸਰਾਇਲ ਦੇ ਵਿੱਚ ਆਹਾਰ ਨਹੀਂ ਰਹਿਣ ਦਿੰਦੇ ਸਨ, ਖਾਣਾ ਨਹੀਂ ਰਹਿਣ ਦਿੰਦੇ ਸੀਗੇ ਉਹ ਮਿਦਿਆਨੀ ਲੋਕ। ਇਹ ਪਰਮੇਸ਼ਵਰ ਦੀ ਵੱਲੋਂ ਸੀਗਾ, ਇਹ ਨਹੀਂ ਕਿ ਮਿਦਿਆਨੀ ਲੋਕ ਉਹਨਾਂ ਦੇ ਖਿਲਾਫ਼ ਹੋ ਗਏ ਸੀਗੇ, ਨਹੀਂ, ਇਹ ਪਰਮੇਸ਼ਵਰ ਦੀ ਵੱਲੋਂ ਸੀਗਾ ਲੋਕਾਂ ਨੂੰ ਸਬਕ ਸਿਖਾਉਣਾ ਕਿ ਅਗਰ ਤੁਸੀਂ ਮੇਰੇ ਵਚਨਾਂ ਦੇ ਵਿੱਚ ਰਹੋਗੇ ਤਾਂ ਸੁਖੀ ਰਹੋਗੇ, ਅਗਰ ਵਚਨਾਂ ਦੇ ਉਲਟ ਜਾਓਗੇ, ਵਚਨਾਂ ਤੋਂ ਬਾਹਰ ਜਾਓਗੇ ਤਾਂ ਤੁਸੀਂ ਦੁੱਖਾਂ ਦੇ ਵਿੱਚ ਚਲੇ ਜਾਓਗੇ, ਪਰੇਸ਼ਾਨੀਆਂ ਦੇ ਵਿੱਚ ਚਲੇ ਜਾਓਗੇ। ਸ਼ੈਤਾਨ ਕਦੋਂ ਸਾਡੇ ਉੱਤੇ ਹੈਵੀ ਨਹੀਂ ਹੁੰਦਾ? ਜਦੋਂ ਅਸੀਂ ਪਰਮੇਸ਼ਵਰ ਦੇ ਵਚਨਾਂ ਦੇ ਵਿੱਚ ਰਹਿੰਦੇ ਹਾਂ, ਦਾਇਰੇ ਦੇ ਵਿੱਚ ਰਹਿੰਦੇ ਹਾਂ, ਉਹ ਸਾਨੂੰ ਛੂ ਵੀ ਨਹੀਂ ਸਕਦਾ। ਉਹ ਕਦੋਂ ਸਾਨੂੰ ਛੂੰਦਾ ਹੈ ਤਾਂ ਸਾਡੇ ਆਤਮਿਕ ਜੀਵਨ ਨੂੰ ਪਾੜ ਖਾਂਦਾ ਆ, ਜਦੋਂ ਅਸੀਂ ਦਾਇਰੇ ਤੋਂ ਬਾਹਰ ਜਾਂਦੇ ਹਾਂ। ਹਾਲੇਲੂਯਾ! ਹਾਲੇਲੂਯਾ! ਉਦੋਂ ਪ੍ਰੋਬਲਮ ਆਉਂਦੀ ਆ, ਉਦੋਂ ਪਰੇਸ਼ਾਨੀ ਆਉਂਦੀ ਆ। ਹਾਂਜੀ, ਨਾ ਭੇੜੀ ਨਾ ਬਲਦ ਨਾ ਪੋਤਾ, ਹਾਂਜੀ, ਕਿਉਂ ਜੋ ਆਪਣੇ ਡੰਗਰ ਅਤੇ ਆਪਣੀਆਂ ਤੰਬੂਆਂ ਸੁਣੇ, ਹਾਂਜੀ, ਟਿੱਡੀ ਦੇ ਦਲ ਵਾਂਗੂ ਆਉਂਦੇ ਸਨ, ਟਿੱਡੀ ਦੇ ਦਲ ਦੇ ਤਰ੍ਹਾਂ ਆਉਂਦੇ ਸਨ, ਅਤੇ ਉਹ ਅਰ ਉਹਨਾਂ ਦੇ ਊਂਟ ਅਰਗਿਟ ਸਨ। ਮਿਦਿਆਨੀ ਲੋਕ ਤੇ ਉਹਨਾਂ ਦੇ ਊਂਠ ਜਿਹੜੇ ਸੀਗੇ ਲਿਖਿਆ ਉਹ ਅਣਗਿਣਤ ਸਨ, ਅਤੇ ਉਸ ਦੇਗ ਵਿੱਚ ਵੜ ਕੇ ਹਾਂਜੀ ਉਹਨੂੰ ਉਜਾੜਦੇ ਸਨ, ਉਹਨੂੰ ਉਜਾੜ ਦਿੰਦੇ ਸਨ।
ਇਸਰਾਇਲੀ ਮਿਦਿਆਨੀਆਂ ਦੇ ਕਾਰਨ ਕੀ ਹੋ ਗਏ? ਸਲੋਲੀ ਚ ਪੜੋ, ਸਲੋਲੀ ਥੋੜਾ ਪੜੋ। ਮਿਦਿਆਨੀਆਂ ਦੇ ਕਾਰਨ ਇਸਰਾਇਲੀ ਅਤ ਨਿਰਧਨ ਹੋ ਗਏ, ਨਿਰਧਨ ਗਰੀਬ ਹੋ ਗਏ, ਕੰਗਾਲ ਹੋ ਗਏ ਮਿਦਿਆਨੀਆਂ ਦੇ ਕਾਰਨ। ਮਿਦਿਆਨੀਆਂ ਨੂੰ ਉਹਨਾਂ ਦੇ ਉੱਪਰ ਤਕੜਾ ਕਿਹਨੇ ਕੀਤਾ? ਪਰਮੇਸ਼ਵਰ ਨੇ। ਸ਼ਾਉਲ ਦੇ ਉੱਪਰ ਦੁਸ਼ਟ ਆਤਮਾ ਨੂੰ ਤਕੜਾ ਕਿਹਨੇ ਕੀਤਾ? ਪਰਮੇਸ਼ਵਰ ਨੇ। ਤੇ ਕਾਰਨ ਦਾਇਰੇ ਤੋਂ ਬਾਹਰ ਹੋਣਾ, ਪਰਮੇਸ਼ਵਰ ਦੇ ਵਚਨ ਤੋਂ ਬਾਹਰ ਹੋਣਾ, ਆਪਣੀ ਮਰਜ਼ੀ ਦੇ ਨਾਲ ਚੱਲਣਾ। ਲਿਖਿਆ ਮਿਦਿਆਨੀਆਂ ਦੇ ਕਾਰਨ ਇਸਰਾਇਲੀ ਲੋਕ ਅਤ ਨਿਰਧਨ ਹੋ ਗਏ, ਨਿਰਧਨ ਹੋ ਗਏ, ਗਰੀਬ ਹੋ ਗਏ, ਕੰਗਾਲ ਹੋ ਗਏ। ਕਿੰਨੇ ਜਣਿਆਂ ਨੂੰ ਸਮਝ ਆ ਰਹੀ ਹੈ? ਅਸੀਂ ਚਰਚ ਵੀ ਜਾਂਦੇ ਹਾਂ ਤੇ ਪਰੇਸ਼ਾਨੀਆਂ ਦੇ ਵਿੱਚ ਵੀ ਹਾਂ, ਅਸੀਂ ਚਰਚ ਵੀ ਜਾਂਦੇ ਹਾਂ ਤੇ ਗਰੀਬ ਵੀ ਅਸੀਂ ਹਾਂ। ਬਾਕੀ ਲੋਕ ਦੇਖੋ ਕਿੰਨੇ ਅਮੀਰ ਆ, ਕਿੰਨਾ ਪੈਸਾ ਆਉਣਾ, ਕੋਈ ਕਾਰ ਆ, ਗੱਡੀ ਆ, ਕੋਠੀ ਆ। ਇਸਰਾਇਲੀ ਲੋਕਾਂ ਦਾ ਗਰੀਬ ਹੋਣ ਦਾ ਕਾਰਨ ਕੀ ਸੀਗਾ? ਪਰਮੇਸ਼ਵਰ ਦੇ ਵਚਨ ਦੀ ਉਲੰਘਣਾ। ਮਸੀਹ ਲੋਕ ਬਹੁਤ ਰਿਚ ਆ, ਲੇਕਿਨ ਜਿਹੜੇ ਵਚਨਾਂ ਦੇ ਮੁਤਾਬਿਕ ਚੱਲਦੇ ਆ, ਜਿਹੜੇ ਦਾਇਰੇ ਦੇ ਵਿੱਚ ਰਹਿੰਦੇ ਆ, ਆਪਣੀਆਂ ਖੁਆਇਸ਼ਾਂ, ਆਪਣੀਆਂ ਇੱਛਾਵਾਂ ਨੂੰ ਸਿਰਫ ਬਾਈਬਲ ਦੇ ਅਨੁਸਾਰ ਪੂਰਾ ਕਰਦੇ ਆ, ਔਰ ਜਿਹੜੇ ਆਪਣੀ ਮਰਜ਼ੀ ਨਾਲ ਪੂਰਾ ਕਰਦੇ ਆ, ਉਹ ਬਾਈਬਲ ਦੇ ਅਨੁਸਾਰ ਉਹ ਪਾਪ ਆ, ਉਹ ਦਾਇਰੇ ਤੋਂ ਬਾਹਰ ਚਲੇ ਜਾਂਦੇ ਆ। ਗੱਲ ਚੱਲ ਰਹੀ ਹੈ ਗਿਦਾਉਨ ਦੀ। ਹੁਣ ਸਮਾਂ ਆ ਗਿਆ ਗਿਦਾਉਨ ਪਰਮੇਸ਼ਵਰ ਦੇ ਬੰਦੇ ਦੇ ਬਾਰੇ ਸੁਣਨ ਦੇ ਲਈ ਕਿ ਪਰਮੇਸ਼ਵਰ ਨੇ ਉਸਨੂੰ ਕਿੱਦਾਂ ਇਸਤੇਮਾਲ ਕੀਤਾ ਆਪਣੇ ਲੋਕਾਂ ਨੂੰ ਛੁਟਕਾਰਾ ਦੇਣ ਲਈ। ਹਾਲੇਲੂਯਾ, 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 ਹਾਲੇਲੂਯਾ। ਹਾਂਜੀ, ਪੜ੍ਹੀਏ ਥੋੜਾ ਜਿਹਾ ਅੱਗੇ। ਅਤੇ ਇਸਰਾਇਲੀਆਂ ਨੇ ਯਹੋਵਾ ਦੇ ਅੱਗੇ ਦੁਹਾਈ ਦਿੱਤੀ। ਜਦੋਂ ਗਰੀਬ ਹੋ ਗਏ ਫਿਰ ਦੁਹਾਈ ਦਿੱਤੀ, ਜਦੋਂ ਦੁਖੀ ਹੋ ਗਏ ਫਿਰ ਦੁਹਾਈ ਦਿੱਤੀ, ਜਦੋਂ ਪਰੇਸ਼ਾਨ ਹੋ ਗਏ ਫਿਰ ਦੁਹਾਈ ਦਿੱਤੀ। ਪਹਿਲਾਂ ਵੀ ਦੁਹਾਈ ਦਿੱਤੀ, ਕਾਰਨ ਪਤਾ ਨਹੀਂ ਲੱਗਾ, ਫਿਰ ਹੁਕਮ ਦੀ ਉਲੰਘਣਾ ਕੀਤੀ, ਫਿਰ ਜਦੋਂ ਮਿਦਿਆਨੀਆਂ ਦਾ ਹੱਥ ਤਕੜਾ ਹੋ ਗਿਆ, ਉਹਨੇ ਦੁੱਖ 7 ਸਾਲ ਤੱਕ ਉਹਨਾਂ ਨੂੰ ਦੁੱਖ ਦਿੱਤਾ, ਦੁਖੀ ਕੀਤਾ, ਖਾਣ ਨੂੰ ਰੋਟੀ ਨਹੀਂ ਮਿਲਦੀ ਹੁੰਦੀ ਸੀਗੀ। ਉਹ ਇੱਕ ਖੁੱਡ ਜੀ ਦੇ ਵਿੱਚ ਕਣਕ ਉਗਾਉਂਦੇ ਹੁੰਦੇ ਸੀਗੇ, ਉਹਦੇ ਵਿੱਚ ਹੀ ਵੱਡੀ ਕਰਦੇ ਹੁੰਦੇ ਸੀਗੇ, ਉਹ ਥੋੜਾ ਬਹੁਤਾ ਖਾਣ ਨੂੰ ਮਿਲਦਾ ਹੁੰਦਾ ਸੀਗਾ, ਕਿਉਂਕਿ ਅਗਰ ਉਹ ਬਾਹਰ ਕਣਕ ਬੀਜਦੇ ਹੁੰਦੇ ਸੀਗੇ ਤਾਂ ਮਿਦਿਆਨੀ ਲੋਕ ਲਿਖਿਆ ਅਣਗਿਣਤ ਸਨ, ਟਿੱਡੀਆਂ ਦੀ ਤਰ੍ਹਾਂ, ਟਿੱਡੀਆਂ ਦੇ ਦਲ ਦੀ ਤਰ੍ਹਾਂ ਆਉਂਦੇ ਸੀਗੇ, ਸਾਰਾ ਤਹਿਸ ਨਹਿਸ ਕਰਕੇ ਚਲੇ ਜਾਂਦੇ ਸੀ। ਖੁੱਡਾਂ ਦੇ ਵਿੱਚ ਉਹ ਕਣਕ ਬੀਜਦੇ ਹੁੰਦੇ ਸੀਗੇ। ਹਾਲੇਲੂਯਾ, ਹਾਲੇਲੂਯਾ। ਕਿੰਨੇ ਜਣਿਆਂ ਨੂੰ ਸਮਝ ਆ ਰਹੀ ਹੈ? ਉੱਥੋਂ ਤਾਂ ਨਹੀਂ ਲੰਘ ਰਿਹਾ, ਸਭ ਨੂੰ ਸਮਝ ਆ ਰਹੀ? ਮੈਨੂੰ ਆਵਾਜ਼ ਨਹੀਂ ਆ ਰਹੀ, ਸਮਝ ਆ ਰਹੀ ਆ? ਹਾਂਜੀ, ਥੋੜਾ ਅੱਗੇ ਪਰਮੇਸ਼ਵਰ ਦੇ ਕਲਾਮ ਦੇ ਵਿੱਚ ਚੱਲਾਂਗੇ, ਇਹ ਤੁਸੀਂ ਆਪਣੇ ਘਰ ਦੇ ਵਿੱਚ ਜਾ ਕੇ ਪੜ੍ਹ ਲੈਣਾ। ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਪਰਮੇਸ਼ਵਰ ਨੇ ਜਦੋਂ ਲੋਕਾਂ ਨੇ ਦੁਹਾਈ ਦਿੱਤੀ, ਇਸਰਾਇਲੀ ਲੋਕਾਂ ਨੇ ਪਰਮੇਸ਼ਵਰ ਦੇ ਅੱਗੇ ਦੁਹਾਈ ਦਿੱਤੀ, ਤਰਲੇ ਪਾਏ, ਜਦੋਂ ਦੁਆਵਾਂ ਕੀਤੀਆਂ ਤੇ ਪਰਮੇਸ਼ਵਰ ਨੇ ਸੁਣ ਲਈਆਂ, ਲਿਖਿਆ ਪਰਮੇਸ਼ਵਰ ਨੇ ਇੱਕ ਆਪਣੇ ਨਬੀ ਨੂੰ ਭੇਜਿਆ, ਕਿਹਦੇ ਕੋਲ? ਗਿਦਾਉਨ ਦੇ ਕੋਲ। ਕਿਹਦੇ ਕੋਲ? ਗਿਦਾਉਨ ਦੇ ਕੋਲ ਭੇਜਿਆ, ਕਿਉਂਕਿ ਉਹ ਧਰਮੀ ਬੰਦਾ ਸੀਗਾ, ਪਰਮੇਸ਼ਵਰ ਦੇ ਵਚਨਾਂ ਦੇ ਮੁਤਾਬਿਕ ਚੱਲਦਾ ਹੁੰਦਾ ਸੀਗਾ। ਜਦੋਂ ਪਰਮੇਸ਼ਵਰ ਦੇ ਨਬੀ ਨੇ ਉਹਨੂੰ ਆ ਕੇ ਕਿਹਾ ਵੀ ਤਕੜਾ ਹੋ, ਹੇ ਜਵਾਨ ਸੂਰਬੀਰ, ਤੈਨੂੰ ਪਰਮੇਸ਼ਵਰ ਨੇ ਯੂਜ਼ ਕਰਨਾ ਆ ਆਪਣੇ ਲੋਕਾਂ ਨੂੰ ਛੁਟਕਾਰਾ ਦੇਣ ਦੇ ਲਈ। ਲਿਖਿਆ ਗਿਦਾਉਨ ਨੇ ਕਿਹਾ, ਕਹਿੰਦਾ ਉਹੀ ਪਰਮੇਸ਼ਵਰ ਜਿਹੜਾ ਇਸਰਾਇਲੀ ਲੋਕਾਂ ਨੂੰ ਮਿਸਰ ਤੋਂ ਆਜ਼ਾਦ ਕਰਕੇ ਲਿਆਇਆ, ਉਹਨਾਂ ਦਾ ਪਰਮੇਸ਼ਵਰ ਸੀਗਾ। ਜਿਹੜੇ ਸਾਡੇ ਪਿਓ ਦਾਦੇ ਸਾਨੂੰ ਕਹਾਵਤਾਂ ਦੱਸਦੇ ਹੁੰਦੇ ਸੀਗੇ ਕਿ ਜਿਹੜਾ ਪਰਮੇਸ਼ਵਰ ਆ ਇਸਰਾਇਲੀ ਕੌਮ ਨੂੰ ਇੰਨਾ ਕੁ ਪਿਆਰ ਕੀਤਾ, ਮਿਸਰ ਦੀ ਗੁਲਾਮੀ ਦੇ ਵਿੱਚੋਂ ਕੱਢ ਕੇ ਲਿਆਇਆ, ਉਹਨਾਂ ਨੂੰ ਕਨਾਨ ਦੇਸ਼ ਦੇ ਵਿੱਚ ਰੱਖਿਆ, ਹਰ ਇੱਕ ਫੈਸਿਲਿਟੀ ਦਿੱਤੀ। ਇਹ ਉਹੀ ਪਰਮੇਸ਼ਵਰ ਆ ਜਿਹਨੇ ਸਾਡੇ ਲਈ ਕੰਨ ਬੰਦ ਕੀਤੇ ਆ। ਮਿਦਿਆਨੀ ਲੋਕ ਸਾਡੇ ਉੱਤੇ ਇੰਨੇ ਹੈਵੀ ਹੋ ਚੁੱਕੇ ਆ, ਖਾਣ ਨੂੰ ਸਾਨੂੰ ਰੋਟੀ ਨਹੀਂ ਮਿਲਦੀ ਆ, ਇੰਨਾ ਸਾਡਾ ਬੁਰਾ ਹਾਲ ਕੀਤਾ ਹੋਇਆ, ਇੰਨੇ ਅਸੀਂ ਗਰੀਬ ਹੋ ਗਏ ਆ। ਇਹ ਉਹੀ ਪਰਮੇਸ਼ਵਰ ਦੀ ਗੱਲ ਕਰ ਰਹੇ ਆ ਵੀ ਉਹ ਮੈਨੂੰ ਇਸਤੇਮਾਲ ਕਰੇਗਾ ਲੋਕਾਂ ਨੂੰ ਛੁਟਕਾਰਾ ਦੇਣ ਦੇ ਲਈ? ਕਹਿੰਦਾ ਹਾਂ, ਮੈਂ ਉਸੀ ਪਰਮੇਸ਼ਵਰ ਦੀ ਗੱਲ ਕਰ ਰਿਹਾ। ਲਿਖਿਆ ਉਹਨੇ ਚਿੰਨ ਮੰਗਿਆ, ਉਹਨੇ ਚਿੰਨ ਮੰਗਿਆ, ਕਹਿੰਦਾ ਮੈਨੂੰ ਇੱਕ ਚਿੰਨ ਦਿਖਾ ਕਿ ਮੈਨੂੰ ਪਤਾ ਲੱਗੇ ਕਿ ਹਾਂ ਉਹੀ ਪਰਮੇਸ਼ਵਰ ਹੈ। ਉਸੇ ਪਰਮੇਸ਼ਵਰ ਨੇ
ਮੈਨੂੰ ਚੁਣਿਆ ਆਪਣੇ ਲੋਕਾਂ ਨੂੰ ਛੁਟਕਾਰਾ ਦੇਣ ਦੇ ਲਈ, ਕਿਉਂਕਿ ਮਿਦਿਆਨੀ ਲੋਕ ਬਹੁਤ ਜ਼ਿਆਦਾ ਸੀਗੇ। ਪੜ੍ਹਿਆ ਨਾ ਆਪਾਂ ਗਿਣਤੀ ਤੋਂ ਬਾਹਰ, ਗਿਣਤੀ ਤੋਂ ਬਾਹਰ ਹੁਣ ਤੁਸੀਂ ਦੇਖ ਲਓ ਕਿੰਨੇ ਹੋਊਗੇ। ਲਿਖਿਆ ਉਹਨੇ ਕਿਹਾ ਵੀ ਪਰਮੇਸ਼ਵਰ ਦਾ ਦੂਤ ਆਇਆ, ਉਹਨੂੰ ਸਮਝਾਇਆ, ਉਹਨੂੰ ਸਿਖਾਇਆ, ਉਹਨੂੰ ਦੱਸਿਆ, ਫਿਰ ਉਹ ਕਹਿੰਦਾ ਕਿ ਮੈਂ ਤੇਰੇ ਤੋਂ ਇੱਕ ਚਿੰਨ ਮੰਗਦਾ ਆ। ਉਹਨੇ ਚਿੰਨ ਮੰਗਿਆ, ਕਹਿੰਦਾ ਵੀ ਮੈਂ ਭੇਂਟ ਲੈ ਕੇ ਆਉਂਦਾ ਆ, ਜੱਗ ਵੇਦੀ ਦੇ ਉੱਤੇ ਚੜ੍ਹਾਉਂਦਾ ਆ, ਤੇ ਉਹ ਤੂੰ ਜਦ ਕਬੂਲ ਕਰੇਗਾ ਤਾਂ ਮੈਨੂੰ ਪਤਾ ਲੱਗੇਗਾ ਕਿ ਹਾਂ ਤੂੰ ਪਰਮੇਸ਼ਵਰ ਦੀ ਵੱਲੋਂ ਆਇਆ। ਲਿਖਿਆ ਜਦੋਂ ਤਦ ਤੱਕ ਕਹਿੰਦਾ ਉੱਥੇ ਰਹੀ ਜਿਸ ਜਗ੍ਹਾ ਦੇ ਉੱਤੇ ਤੂੰ ਹੈਗਾ ਆ, ਦੂਤ ਨੂੰ ਆਖਦਾ। ਫਿਰ ਜਦੋਂ ਆਪਣੀ ਜੱਗਵੇਦੀ ਦੇ ਲੈ ਕੇ ਆਉਂਦਾ ਆ, ਭੇਂਟ ਲੈ ਕੇ ਆਉਂਦਾ ਆ, ਤੁਹਾਨੂੰ ਅਰਪਣ ਕਰਦਾ ਆ, ਤੇ ਆਕਾਸ਼ੋਂ ਅੱਗ ਉੱਤਰਦੀ ਆ, ਉਸ ਭੇਂਟ ਨੂੰ ਸਵੀਕਾਰ ਕਰ ਲੈਂਦੀ ਆ। ਤੇ ਜਦ ਉਹਨੂੰ ਪਤਾ ਲੱਗਦਾ ਕਿ ਮੈਂ ਦੂਤ ਨਾਲ ਗੱਲਾਂ ਕੀਤੀਆਂ, ਤੇ ਕਹਿੰਦਾ ਹਾਏ ਮੇਰੇ ਉੱਤੇ, ਕਿਉਂਕਿ ਉਸ ਸਮੇਂ ਮਰ ਜਾਂਦਾ ਸੀਗਾ ਬੰਦਾ ਜਿਹੜਾ ਦੂਤ ਨੂੰ ਦੇਖਦਾ ਸੀਗਾ ਰੂਹ ਨੂੰ। ਲੇਕਿਨ ਪਰਮੇਸ਼ਵਰ ਦੀ ਕਿਰਪਾ, ਉਹ ਮਰਿਆ ਨਹੀਂ, ਕਿਉਂਕਿ ਪਰਮੇਸ਼ਵਰ ਨੇ ਉਹਨੂੰ ਇਸਤੇਮਾਲ ਕਰਨਾ ਸੀ। ਹਾਲੇਲੂਯਾ, ਹਾਲੇਲੂਯਾ। ਥੋੜਾ ਅੱਗੇ ਕਲਾਮ ਦੇ ਵਿੱਚੋਂ ਸਿੱਖਾਂਗੇ। ਇੱਕ ਜਗ੍ਹਾ ਦੇ ਉੱਤੇ ਉਹਨੇ ਹੋਰ ਨਿਸ਼ਾਨੀਆਂ ਮੰਗੀਆਂ ਆ, ਜਦੋਂ ਤੁਸੀਂ 6 ਬਾਬ ਉਹਦੀ 33 ਆਇਤ ਨੂੰ ਪੜ੍ਹਦੇ ਆ। ਹਾਂਜੀ ਪੜ੍ਹੀਏ 6:33। ਤਾਂ ਸਾਰੇ ਮਿਦਿਆਨੀ ਅਤੇ ਅਮਾਲੇਕੀ, ਹਾਂਜੀ, ਅਤੇ ਪੂਰਬੀ ਲੋਕ ਇਕੱਠੇ ਹੋਏ, ਹਾਂਜੀ, ਅਤੇ ਪਾਰ ਲੰਘ ਕੇ, ਹਾਂਜੀ, ਇਜ਼ਰਾਇਲ ਦੀ ਦੂਣ ਵਿੱਚ ਆ, ਹਾਂਜੀ, ਤੰਬੂਰ ਆਏ, ਯਹੋਵਾ ਦਾ ਆਤਮਾ ਗਿਦੋਨ ਉੱਤੇ ਆਇਆ। ਜਦੋਂ ਮਿਦਿਆਨੀ ਅਮਾਲੇਕੀ ਤੇ ਪੂਰਬੀ ਲੋਕਾਂ ਨੇ ਉੱਥੇ ਆ ਕੇ ਤੰਬੂ ਲਗਾ ਲਏ, ਹਾਂਜੀ, ਯਹੋਵਾ ਦਾ ਆਤਮਾ ਗਿਦੋਨ ਉੱਤੇ ਆਇਆ, ਯਹੋਵਾ ਦਾ ਆਤਮਾ ਪਰਮੇਸ਼ਵਰ ਦੇ ਦਾਸ ਗਿਦੋਨ ਦੇ ਉੱਪਰ ਆਇਆ। ਸੋ ਉਹਨੇ ਤੁਰੀ ਵਜਾਈ, ਉਹਨੇ ਤੁਰੀ ਵਜਾਈ, ਅਤੇ ਅਬੀ ਅਜ਼ਰ ਦੇ ਲੋਕ ਉਹਦੇ ਮਗਰ ਲੱਗੇ, ਹਾਂਜੀ, ਫਿਰ ਉਹਨੇ ਸਾਰੇ ਮਨੁੱਸ਼ਾਂ ਵਿੱਚ ਹਲਕਾਰੇ ਕੱਲੇ, ਹਾਂਜੀ, ਤੇ ਉਹ ਵੀ ਉਸਦੇ ਮਗਰ ਇਕੱਠੇ ਹੋਏ, ਹਾਂਜੀ, ਅਤੇ ਉਹਨੇ, ਹਾਂਜੀ, ਆਸ਼ੇਰ ਅਤੇ ਜ਼ਬੂਲੂਨ ਅਤੇ ਨਫਤਾਲੀ ਦੇ ਕੋਲ ਵੀ ਹਲਕਾਰੇ ਕੱਲੇ, ਹਾਂਜੀ, ਤੇ ਉਹ ਵੀ ਉਹਨਾਂ ਨੂੰ ਮਿਲਣ ਲਈ ਚੜ ਆਏ, ਉਹ ਵੀ ਉਹਨਾਂ ਨੂੰ ਮਿਲਣ ਦੇ ਲਈ। ਇਹ ਸਾਰੇ ਲੋਕ ਪਰਮੇਸ਼ਵਰ ਦੇ ਦਾਸ ਦਾ ਸਾਥ ਦੇਣ ਦੇ ਲਈ ਆਏ, ਲੜਾਈ ਲੜਨ ਦੇ ਲਈ ਆਏ ਆ, ਮਿਦਿਆਨੀਆਂ ਦਾ ਸਾਹਮਣਾ ਕਰਨ ਦੇ ਲਈ ਉਹਨਾਂ ਦੇ ਨਾਲ ਆਏ ਆ। ਕਦੋਂ? ਜਦੋਂ ਉਹਨਾਂ ਨੇ ਕੀ ਕੀਤਾ? ਦੁਹਾਈ ਦਿੱਤੀ ਪਰਮੇਸ਼ਵਰ ਦੇ ਅੱਗੇ, ਹਾਲੇਲੂਯਾ, ਹਾਲੇਲੂਯਾ। ਜਦੋਂ ਦੁਹਾਈ ਦਿੱਤੀ ਉਦੋਂ ਪਰਮੇਸ਼ਵਰ ਨੇ ਇਹਨਾਂ ਲੋਕਾਂ ਦੇ ਨਾਲ ਗਿਦੋਨ ਨੂੰ ਮਿਲਾ ਦਿੱਤਾ। ਅੱਗੇ ਫਿਰ ਗਿਦੋਨ ਇੱਕ ਥਾਂ ਦੇ ਉੱਤੇ ਚਿੰਨ ਮੰਗਦਾ ਆ। ਪੜ੍ਹੀਏ ਜ਼ਰਾ ਕੀ ਚਿੰਨ ਮੰਗਦਾ ਆ। ਤਦ ਗਿਦੋਨ ਨੇ ਪਰਮੇਸ਼ਵਰ ਨੂੰ ਆਖਿਆ, ਤਦ ਗਿਦੋਨ ਨੇ ਪਰਮੇਸ਼ਵਰ ਨੂੰ ਆਖਿਆ, ਜੇ ਤੂੰ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਆ ਜੋ ਇਸਰਾਇਲ ਦਾ ਛੁਟਕਾਰਾ ਮੇਰੇ ਹੱਥ ਕੀਤਾ ਜਾਵੇ, ਜੇ ਇਸਰਾਇਲ ਦਾ ਛੁਟਕਾਰਾ ਮੇਰੇ ਹੱਥੀ ਕੀਤਾ ਜਾਵੇ, ਜਿਹੜਾ ਤੂੰ ਆਖਿਆ ਹੈ, ਜਿੱਦਾਂ ਤੂੰ ਆਖਿਆ ਆ, ਤਾਂ ਵੇਖ ਮੈਂ ਇੱਕ ਉੱਨ ਦਾ ਫੰਬਾ, ਮੈਂ ਇੱਕ ਉੱਨ ਦਾ ਗੋਲਾ ਜਾਂ ਉੱਨ ਦਾ ਪਿੰਨਾ ਪਿੰਡ ਦੇ ਵਿੱਚ ਰੱਖ ਦਿੰਦਾ ਹਾਂ, ਬਾਹਰ ਰੱਖ ਦਿੰਦਾ ਆ ਖੁੱਲੇ ਅਸਮਾਨ ਦੇ ਵਿੱਚ, ਹਾਂਜੀ, ਤੋ ਜੇਕਰ ਤਰੇਲ ਮੇਰੀ ਉਨ ਦੇ ਫੰਬੇ ਉੱਤੇ ਹੀ ਪਵੇ, ਜੇਕਰ ਤਰੇਲ ਸਿਰਫ ਉਨ ਦੇ ਉੱਪਰ ਹੀ ਪਵੇ, ਹਰ ਆਲੇ ਦੁਆਲੇ ਦੀ ਧਰਤੀ ਸਭ ਸੁੱਕੀ ਰਹੇ, ਆਲੇ ਦੁਆਲੇ ਦੀ ਸਾਰੀ ਧਰਤੀ ਸੁੱਕੀ ਰਵੇ, ਤਾਂ ਮੈਂ ਸੱਚਮੁੱਚ ਜਾਣਾਂਗਾ, ਮੈਂ ਸੱਚਮੁੱਚ ਜਾਣਾਂਗਾ ਕਿ ਜੇਕਰ ਤੈ ਆਖਿਆ ਹੈ, ਜਿੱਦਾਂ ਤੂੰ ਆਖਿਆ ਆ, ਤੇਰਾ ਹੀ ਇਸਰਾਇਲ ਨੂੰ ਮੇਰੇ ਹੱਥੀ ਛੁਟਕਾਰਾ ਦੇਵੇਗਾ, ਉਦਾਂ ਹੀ ਤੂੰ ਇਸਰਾਇਲ ਦਾ ਛੁਟਕਾਰਾ ਮੇਰੇ ਹੱਥੀ ਕਰਾਏਗਾ। ਹਾਲੇਲੂਯਾ, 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 ਹਾਲੇਲੂਯਾ। ਹਾਂਜੀ ਥੋੜਾ ਅੱਗੇ ਪੜ੍ਹੀਏ ਜਲਦੀ ਜ਼ਰਾ। ਤਾਂ ਅਜਿਹਾ ਹੀ ਹੋਇਆ, ਹਾਂਜੀ, ਜਦ ਉਹ ਪ੍ਰਭਾਤ ਦੇ ਵੇਲੇ ਉੱਠਿਆ, ਜਦ ਉਹ ਸਵੇਰੇ ਉੱਠਿਆ, ਅਤੇ ਉਸ ਦੇ ਉਨ ਦੇ, ਹਾਂਜੀ, ਫੰਬੇ ਨੂੰ ਕੁੱਟ ਕੇ ਰਪੀੜਿਆ, ਉਸ ਉਨ ਦੇ ਪਿੰਨੇ ਨੂੰ ਜਦ ਉਹਨੇ ਸਵੇਰੇ ਚੱਕਿਆ ਤੇ ਉਹਨੂੰ ਦੱਬਿਆ, ਤਾਂ ਉਸ ਫੰਬੇ ਵਿੱਚੋਂ ਤਰੇਲ ਦਾ, ਉਸ ਪਿੰਨੇ ਦੇ ਵਿੱਚੋਂ, ਉਹਨਾਂ ਦੇ ਪਿੰਨੇ ਦੇ ਵਿੱਚੋਂ ਤਰੇਲ ਦੇ ਪਾਣੀ ਦਾ ਇੱਕ ਕਟੋਰਾ ਭਰਿਆ ਗਿਆ, ਇੱਕ ਕਟੋਰਾ ਭਰਿਆ ਗਿਆ ਪਾਣੀ ਦਾ। ਹਾਂਜੀ, ਤਦ ਗਿਦੋਨ ਨੇ ਪਰਮੇਸ਼ਵਰ ਨੂੰ ਆਖਿਆ, ਗਿਦੋਨ ਨੇ ਫਿਰ ਪਰਮੇਸ਼ਵਰ ਨੂੰ ਆਖਿਆ, ਮੇਰੇ ਉੱਤੇ ਤੇਰਾ ਕ੍ਰੋਧ ਨਾ ਜਾਗੇ, ਮੇਰੇ ਉੱਤੇ ਤੇਰਾ ਕ੍ਰੋਧ ਨਾ ਜਾਗੇ, ਕਿਉਂ ਜੋ ਮੈਂ ਇੱਕੋ ਹੀ ਵਾਰ ਹੋਰ ਆਖਾਂ ਨਾ, ਮੈਂ ਇੱਕ ਵਾਰ ਹੋਰ ਆਖਾਂਗਾ, ਮੈਂ ਤੇਰੇ ਅੱਗੇ ਅਰਦਾਸ ਕਰਨਾ, ਮੈਂ ਤੇਰੇ ਅੱਗੇ ਫਿਰ ਬੇਨਤੀ ਕਰਦਾ ਆ, ਜੋ ਇੱਕ ਹੁਣ ਦੀ ਵਾਰੀ, ਹੁਣ ਦੀ ਵਾਰੀ, ਹੋਰ ਇੱਕ ਹੁਣ ਦੇ ਫੰਬੇ ਨਾਲ ਤੇਰਾ ਪਰਤਾਵਾ ਲਵਾਂ, ਮੈਂ ਤੈਨੂੰ ਫਿਰ ਪਰਖਾਂ ਕਿ ਤੂੰ ਇਸਰਾਇਲੀ ਲੋਕਾਂ ਨੂੰ ਛੁਟਕਾਰਾ ਦੇਣ ਦੇ ਲਈ ਮੈਨੂੰ ਚੁਣਿਆ ਆ, ਮੈਂ ਇੱਕ ਵਾਰ ਤੈਨੂੰ ਫਿਰ ਪਰਖਦਾ ਆ, ਮੈਨੂੰ ਮਾਫ ਕਰੀ, ਤੇਰਾ ਗੁੱਸਾ ਮੇਰੇ ਉੱਤੇ ਨਾ ਜਾਗੇ, ਮੈਂ ਆਉਣਾ ਉਹਨਾਂ ਦਾ ਬਿਨਾਂ ਫਿਰ ਲੈ ਰਿਹਾ ਆ। ਹਾਂਜੀ, ਸੋ ਹੁਣ ਮੇਰਾ ਹੁਣ ਦਾ ਫੰਬਾ ਸੁੱਕਾ ਰਹੇ, ਹੁਣ ਸਿਰਫ ਔਰ ਸਿਰਫ ਮੈਂ ਖੁੱਲੇ ਅਸਮਾਨ ਦੇ ਵਿੱਚ ਉਹਨਾਂ ਦਾ ਬਿਨਾਂ ਰੱਖਦਾ ਆ,
ਪਹਿਲਾਂ ਕੀ ਹੋਇਆ, ਉਹਨਾਂ ਦੇ ਪਿੰਨੇ ਦੇ ਉੱਪਰ ਸਾਰੀ ਦਰੇਲ ਪਈ ਔਰ ਆਲੇ ਦੁਆਲੇ ਦੀ ਜ਼ਮੀਨ ਜਿਹੜੀ ਆ ਸੁੱਕੀ ਸੀਗੀ। ਹੁਣ ਦੂਸਰੀ ਵਾਰ ਉਹ ਪਰਮੇਸ਼ਵਰ ਦੇ ਅੱਗੇ ਬੇਨਤੀ ਕਰਦਾ ਆ ਕਿ ਹੁਣ ਮੈਂ ਪਿੰਨਾ ਰੱਖ ਦਿੱਤਾ ਆ, ਹਾਂਜੀ, ਅਤੇ ਆਲੇ ਦੁਆਲੇ ਦੀ ਸਾਰੀ ਧਰਤੀ ਤੇ ਤਰੇਲ ਪਵੇ, ਸਾਰੇ ਆਲੇ ਦੁਆਲੇ ਦੀ ਧਰਤੀ ਦੇ ਉੱਪਰ ਤਰੇਲ ਪਵੇ, ਪਰ ਜਿਹੜਾ ਪਿੰਨਾ ਹੈ ਸੁੱਕਾ ਰਹਿ ਜਾਵੇ। ਮੈਂ ਫਿਰ ਇੱਕ ਨਿਸ਼ਾਨੀ ਮੰਗਦਾ ਆ। ਹਾਂਜੀ, ਸੋ ਪਰਮੇਸ਼ਵਰ ਨੇ ਉਸ ਰਾਤ ਅਜਿਹਾ ਹੀ ਕੀਤਾ। ਹਾਂਜੀ, ਕਿਉਂ ਜੋ ਨਿਰਾ ਉਹਦਾ ਫੰਬਾ ਸੁੱਕਾ ਰਿਹਾ। ਹਾਂਜੀ, ਅਤੇ ਹੋਰ ਸਾਰੀ ਧਰਤੀ ਉੱਤੇ ਤਰੇਲ ਪਈ ਸੀ। ਹਾਲੇਲੂਇਆ ਹਾਲੇਲੂਇਆ। ਇਹ ਪਰਮੇਸ਼ਵਰ ਨੇ ਉਹਦੇ ਵਿਸ਼ਵਾਸ ਨੂੰ ਵਧਾ ਦਿੱਤਾ ਗਿਦਾਉਂ ਦੇ, ਕਿਉਂਕਿ ਲੋਕ ਬਹੁਤ ਜ਼ਿਆਦਾ ਸੀਗੇ, ਮਿਦਿਆਨੀ ਲੋਕ, ਉਹਨਾਂ ਨੂੰ ਜਿੱਤਣਾ ਬਹੁਤ ਮੁਸ਼ਕਿਲ ਸੀਗਾ। ਬਾਈਬਲ ਦੇ ਵਿੱਚ ਲਿਖਿਆ ਜੋ ਕੰਮ ਇਨਸਾਨ ਤੋਂ ਹੋਣਾ ਹੈ ਉਹ ਪਰਮੇਸ਼ਵਰ ਤੋਂ ਹੋ ਸਕਦਾ ਆ। ਗਿਦਾਉਂ ਨੇ ਕੀ ਕੀਤਾ, ਇੱਧਰ ਦੇ ਲੋਕ ਉੱਧਰ ਦੇ ਲੋਕ ਸਾਰੇ ਲੋਕਾਂ ਨੂੰ ਬੁਲਾਵਾ ਭੇਜ ਦਿੱਤਾ ਤੇ ਇਕੱਠਾ ਕਰ ਲਿਆ ਕਿ ਆਪਾਂ ਹੁਣ ਮਿਦਿਆਨੀ ਲੋਕਾਂ ਦੇ ਨਾਲ ਲੜਾਈ ਲੜਨੀ ਆ। ਇੰਨੇ ਜ਼ਿਆਦਾ ਲੋਕ ਹੋ ਗਏ, ਮਿਦਿਆਨੀ ਲੋਕਾਂ ਤੋਂ ਵੀ ਜ਼ਿਆਦਾ ਲੋਕ ਇਸਰਾਇਲੀ ਲੋਕ ਹੋ ਗਏ। ਗਿਦਾਉਂ ਦੇ ਨਾਲ ਇੰਨੇ ਜ਼ਿਆਦਾ ਲੋਕ ਹੋ ਗਏ, ਉਹ ਮਿਦਿਆਨੀਆਂ ਲੋਕਾਂ ਤੋਂ ਵੀ ਬਹੁਤ ਜ਼ਿਆਦਾ ਸੀਗੇ, ਨਾਰਮਲੀ ਜਿੱਤ ਸਕਦੇ ਸੀਗੇ। ਫਿਰ ਪਰਮੇਸ਼ਵਰ ਨੇ ਗਿਦਾਉਂ ਨੂੰ ਕੀ ਆਖਿਆ, ਕਹਿੰਦਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰਮੇਸ਼ਵਰ ਕਹਿੰਦੇ ਮਿਦਿਆਨੀ ਲੋਕਾਂ ਤੋਂ ਵੀ ਜ਼ਿਆਦਾ ਤੇਰੇ ਲੋਕ ਆ, ਇਹ ਇੱਦਾਂ ਜਿੱਤ ਲਿਆ ਤੇ ਇਹਨਾਂ ਨੇ ਕਹਿਣਾ ਕਿ ਸਾਡੇ ਹੱਥਾਂ ਨੇ ਆਪਣੇ ਆਪ ਛੁਟਕਾਰਾ ਲਿਆ ਹੈ। ਕਿੰਨੇ ਜਣਾਂ ਨੂੰ ਸਮਝ ਆ ਰਹੀ ਹੈ? ਅਗਰ ਦੁੱਖ ਤੁਹਾਡੇ ਜੀਵਨ ਦੇ ਵਿੱਚ ਆਉਂਦਾ ਆ, ਪਰੇਸ਼ਾਨੀ ਤੁਹਾਡੇ ਜੀਵਨ ਦੇ ਵਿੱਚ ਆਉਂਦੀ ਆ, ਅਗਰ ਗਰੀਬੀ ਵੀ ਤੁਹਾਡੇ ਜੀਵਨ ਦੇ ਵਿੱਚ ਆਉਂਦੀ ਆ, ਉਹਦਾ ਕੁਛ ਕਾਰਨ ਆ। ਉਹਦੇ ਵਿੱਚ ਵੀ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਮਿਲਦੀ ਆ, ਉਹਦੇ ਵਿੱਚ ਵੀ ਅਸੀਂ ਪਰਮੇਸ਼ਵਰ ਨੂੰ ਧੰਨ ਆਖਦੇ ਆ, ਕਿਉਂਕਿ ਸੁੱਖ ਦੇ ਵਿੱਚ ਬੰਦਾ ਉਦਾਂ ਹੀ ਦੁਆ ਨਹੀਂ ਕਰਦਾ ਜੋ ਦੁੱਖ ਦੇ ਵਿੱਚ ਕਰਦਾ ਆ। ਕਿੰਨੇ ਜਣਿਆਂ ਨੂੰ ਸਮਝ ਆ ਰਹੀ ਹੈ ਮੇਰੀ ਗੱਲ? ਜਦੋਂ ਦੁੱਖ ਹੁੰਦਾ ਆ, ਜਦੋਂ ਪਰੇਸ਼ਾਨੀ ਹੁੰਦੀ ਆ, ਉਦੋਂ ਦੁਆ ਦੇ ਵਿੱਚ ਬਹੁਤ ਫਰਕ ਹੁੰਦਾ ਆ। ਸੁੱਖ ਦੇ ਵਿੱਚ ਫਟਾਫਟ ਦੁਆ ਕੀਤੀ ਤਾਂ ਚੱਲ ਬਾਹਰ ਰੂਮ ਦੇ ਵਿੱਚ, ਔਰ ਜਦੋਂ ਦੁੱਖ ਹੁੰਦਾ ਹੈ ਨਾ, ਫਿਰ ਬੰਦਾ ਐਨ ਰੋ ਰੋ ਕੇ ਕੜਪ ਕੜਪ ਕੇ ਪ੍ਰਾਰਥਨਾ ਕਰਦਾ ਹੈ। ਫਰਕ ਆ, ਦੁੱਖ ਵੀ ਇਨਸਾਨ ਦੇ ਜੀਵਨ ਦੇ ਵਿੱਚ ਆਉਂਦਾ ਆ, ਉਹ ਵੀ ਸਾਨੂੰ ਕੁਛ ਸਿਖਾਉਂਦਾ ਆ। ਹਾਲੇਲੂਇਆ ਹਾਲੇਲੂਇਆ। ਪਰਮੇਸ਼ਵਰ ਨੇ ਕਿਹਾ ਇਹ ਤਾਂ ਲੋਕ ਬਾਅਦ ਵਿੱਚ ਆਖਣਗੇ, ਜਿਹੜੇ ਪਹਿਲਾਂ ਤੋਬਾ ਕਰਦੇ ਆ ਫਿਰ ਪਾਪ ਤੇ ਡਿੱਗ ਜਾਂਦੇ ਆ, ਫਿਰ ਤੋਬਾ ਕਰਦੇ ਫਿਰ ਪਾਪ ਤੇ ਡਿੱਗ ਜਾਂਦੇ, ਉਹੀ ਲੋਕ ਆ, ਇਹ ਫਿਰ ਕਹਿਣਗੇ ਅਸੀਂ ਆਪਣੇ ਜ਼ੋਰ ਦੇ ਨਾਲ ਛੁਟਕਾਰਾ ਲਿਆ ਆ, ਕੋਈ ਪਰਮੇਸ਼ਵਰ ਨਹੀਂ ਆ, ਇਹ ਇਦਾਂ ਕਹਿਣਗੇ। ਫਿਰ ਪਰਮੇਸ਼ਵਰ ਨੇ ਕੀ ਕੀਤਾ, ਪੜ੍ਹੀਏ ਜਰਾ, ਬਸ ਚਾਰ ਪੰਜ ਪੰਕਤੀਆਂ ਆਪਾਂ ਪੜ੍ਹਨੀਆਂ ਬਸ। ਹਾਂਜੀ, ਕੰਟੀਨਿਊ ਕਰੋਗੇ, ਸੱਤ ਆਇਤ ਨੂੰ, ਸੱਤ ਅਧਿਆਇ ਨੂੰ। ਤਦ ਯਰੂਬਾਲ ਜੋ ਗਿਦਾਉਂ ਹੈ, ਹਾਂਜੀ, ਸਾਰਿਆਂ ਲੋਕਾਂ ਸਣੇ, ਹਾਂਜੀ, ਜੋ ਉਹਦੇ ਨਾਲ ਸਨ, ਪਰਮਾਤਮੇ ਨੇ ਉੱਠਿਆ, ਹਾਂਜੀ, ਅਤੇ ਵਿਰੋਧ ਦੇ ਸੋਤੇ ਕੋਲ ਤੰਬੂ ਲਾਏ, ਹਾਂਜੀ, ਅਤੇ ਮਿਦਿਆਨੀਆਂ ਦੀਆਂ ਛੋਣੀ ਉਹਨਾਂ ਦੇ ਉੱਤਰ ਵੱਲ, ਹਾਂਜੀ, ਯਰੂਬ ਪਹਾੜ ਦੇ ਕੋਲ ਦੂਰ ਵਿੱਚ ਸੀ, ਹਾਂਜੀ, ਤਾਂ ਯਹੋਵਾ ਨੇ ਗਿਦਾਉਂ ਨੂੰ ਆਖਿਆ, ਯਹੋਵਾ ਪਰਮੇਸ਼ਵਰ ਨੇ ਗਿਦਾਉਂ ਨੂੰ ਆਖਿਆ, ਮਿਦਿਆਨੀਆਂ ਨੂੰ ਤੇਰੇ ਵੱਸ ਵਿੱਚ ਅਜਿਹਾ ਨਾ ਹੋਵੇ ਜੋ ਇਸਰਾਇਲ ਸਾਹਮਣੇ ਆਕੜ ਕੇ ਆਖੇ ਭਾਈ ਮੇਰੇ ਹੀ ਹੱਥ ਨੇ, ਮੇਰੇ ਹੀ ਹੱਥ ਨੇ, ਸਾਡੇ ਹੀ ਹੱਥਾਂ ਨੇ, ਸਾਡੇ ਹੀ ਜ਼ੋਰ ਨੇ, ਸਾਡੇ ਹੀ ਲੋਕਾਂ ਨੇ, ਸਾਡੇ ਹੀ ਭੈਣ ਭਾਈਆਂ ਨੇ ਮੈਨੂੰ ਬਚਾਇਆ, ਸਾਨੂੰ ਬਚਾਇਆ ਆ, ਕੋਈ ਰੱਬ ਨਹੀਂ ਆ, ਕਿਸੇ ਨੇ ਸਾਨੂੰ ਛੁਟਕਾਰਾ ਨਹੀਂ ਦਿੱਤਾ। ਇਹ ਲੋਕ ਪਰਮੇਸ਼ਵਰ ਨੇ ਕਿਹਾ ਕਿਤੇ ਏਦਾਂ ਨਾ ਕਹਿਣ, ਕਿਉਂਕਿ ਉਹਨਾਂ ਦੇ ਮੁਕਾਬਲੇ ਤੁਸੀਂ ਬਹੁਤ ਜ਼ਿਆਦਾ ਆ। ਅਸੀਂ ਕਿਹੜੀ ਦੌੜ ਦੌੜ ਰਹੇ ਹਾਂ, ਇਹ ਸਾਰੇ ਨਹੀਂ ਦੌੜ ਰਹੇ ਆ, ਕੁਛ ਲੋਕ ਪਿੱਛੇ ਹਟਣ ਵਾਲੇ ਵੀ ਆ, ਕੁਛ ਲੋਕ ਦੁੱਖ ਨੂੰ ਦੇਖ ਕੇ ਪਿੱਛੇ ਹਟ ਜਾਂਦੇ ਆ, ਕੁਛ ਲੋਕ ਰਸਤਾ ਮੰਜ਼ਿਲ ਦੂਰ ਦੇਖ ਕੇ ਪਿੱਛੇ ਹਟ ਜਾਂਦੇ ਆ, ਕੁਛ ਲੋਕ ਪਰੇਸ਼ਾਨੀਆਂ ਦੇਖ ਕੇ ਹਟ ਜਾਂਦੇ ਆ। ਪਰਮੇਸ਼ਵਰ ਨੂੰ ਪਤਾ ਆ, ਬਾਈਬਲ ਚ ਲਿਖਿਆ, ਕਿਉਂਕਿ ਉਹ ਹਿਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਵਰ ਆ, ਉਹ ਸ਼ਕਲਾਂ ਨਹੀਂ ਦੇਖਦਾ, ਉਹ ਰੰਗ ਨਹੀਂ ਦੇਖਦਾ, ਉਹ ਤੁਹਾਡੀ ਅੱਛੀ ਬੋਲ ਬਾਣੀ ਨਹੀਂ ਦੇਖਦਾ, ਉਹ ਤੁਹਾਡਾ ਦਿਲ ਦੇਖਦਾ, ਅੱਛਾ ਦਿਲ ਦੇਖਦਾ ਆ। ਹਾਲੇਲੂਇਆ ਹਾਲੇਲੂਇਆ। ਹਾਂਜੀ, ਥੋੜਾ ਅੱਗੇ ਪੜ੍ਹ ਦੀਜੀਏ।
ਸੋ ਤੂੰ ਹੁਣ ਲੋਕਾਂ ਨੂੰ ਸੁਣਾ ਕੇ ਢਿੰਡੋਰਾ ਫੇਰ ਹਾਂਜੀ ਅਤੇ ਆਖ ਭਈ ਜਿਹੜਾ ਕਾਪਰਦਾ ਹੈ ਜਿਹੜਾ ਕਾਪਰਦਾ ਆ ਅਤੇ ਡਰਦਾ ਹੈ ਸੋ ਮੁੜ ਜਾਏ ਅਤੇ ਗਿਲਆਦ ਪਹਾੜ ਤੋਂ ਛੇਤੀ ਵਿਦਿਆ ਹੋਵੇ ਛੇਤੀ ਵਿਦਿਆ ਹੋਣ ਕਿੰਨੇ ਲੋਕ ਵਾਪਸ ਚਲ ਗਏ ਸੋ ਲੋਕਾਂ ਵਿਚੋਂ ਹਾਂਜੀ 22,000 ਲੋਕ ਮੁੜ ਗਏ 22,000 ਲੋਕ ਪਿੱਛੇ ਚਲੇ ਗਏ ਡਰ ਗਏ ਕਾਪਰ ਗਏ ਪਰਮੇਸ਼ਵਰ ਤੇ ਭਰੋਸਾ ਨਹੀਂ ਕਿ ਉਹ ਸਾਨੂੰ ਛੁਡਾਉਣ ਦੀ ਤਾਕਤ ਰੱਖਦਾ ਆ ਉਹ ਸਾਡੇ ਪਿਓ ਦਾਦਿਆਂ ਦਾ ਪਰਮੇਸ਼ਵਰ ਆ ਜੇ ਉਹ ਉਦੋਂ ਚਮਤਕਾਰ ਕਰਦਾ ਸੀ ਉਹ ਅੱਜ ਵੀ ਚਮਤਕਾਰ ਕਰਦਾ ਆ ਅਗਰ ਉਹ ਉਦੋਂ ਛੁਡਾਉਂਦਾ ਸੀ ਅੱਜ ਵੀ ਛੁਡਾਉਂਦਾ ਆ ਅਗਰ ਉਹ ਉਦੋਂ ਦੁੱਖ ਦਿੰਦਾ ਸੀ ਉਹ ਅੱਜ ਵੀ ਦੁੱਖ ਦੇ ਸਕਦਾ ਆ ਹਾਲੇਲੂਯਾ ਹਾਲੇਲੂਯਾ ਅਗਰ ਸਾਡੇ ਪਿਓ ਦਾਦੇ ਸਾਨੂੰ ਸਿਖਾਉਂਦੇ ਆਏ ਆ ਸਾਨੂੰ ਕਹਿੰਦੇ ਆਏ ਆ ਬਾਈਬਲ ਸਾਨੂੰ ਆਖਦਾ ਪਿਆ ਆ ਸਿਖਾਉਂਦਾ ਪਿਆ ਆ ਤੇ ਅਸੀਂ ਸਿੱਖੀਏ ਗਰੀਬ ਹੋਣ ਦਾ ਕਾਰਨ ਦੁੱਖਾਂ ਦੇ ਵਿੱਚ ਪੈਣ ਦਾ ਕਾਰਨ ਪਰੇਸ਼ਾਨੀਆਂ ਦੇ ਵਿੱਚ ਪੈਣ ਦਾ ਕਾਰਨ ਸ਼ੈਤਾਨ ਦਾ ਸਾਡੇ ਉੱਤੇ ਹੈਵੀ ਹੋਣ ਦਾ ਕਾਰਨ ਕੀ ਆ ਜਦੋਂ ਅਸੀਂ ਦਾਇਰੇ ਦੇ ਵਿੱਚੋਂ ਬਾਹਰ ਨਿਕਲਦੇ ਹਾਂ ਆਪਣੀ ਮਰਜ਼ੀ ਦੇ ਨਾਲ ਪਰਮੇਸ਼ਵਰ ਵੀ ਸਾਨੂੰ ਕੱਢਦੇ ਪਰਮੇਸ਼ਵਰ ਤਾਂ ਕਹਿੰਦੇ ਆ ਦਾਇਰੇ ਦੇ ਵਿੱਚ ਰਹੋ ਜਦੋਂ ਅਸੀਂ ਆਪਣੀ ਮਰਜ਼ੀ ਦੇ ਨਾਲ ਦਾਇਰੇ ਦੇ ਵਿੱਚੋਂ ਬਾਹਰ ਨਿਕਲਦੇ ਹਾਂ ਉਦੋਂ ਅਸੀਂ ਪਰੇਸ਼ਾਨੀਆਂ ਨੂੰ ਖੁਦ ਮੁੱਲ ਲੈਂਦੇ ਹਾਂ ਖੁਦ ਸ਼ੈਤਾਨ ਨੂੰ ਕਹਿੰਦੇ ਆ ਸਾਡੇ ਉੱਤੇ ਹੈਵੀ ਹੋ ਫਿਰ ਜਦੋਂ ਉਹ ਦੁੱਖ ਦਿੰਦਾ ਆ ਫਿਰ ਚੇਤੇ ਆਉਂਦਾ ਆ ਟਾਈਮ ਫਿਰ ਪਰਮੇਸ਼ਵਰ ਦੀ ਕਿਰਪਾ ਚੇਤੇ ਆਉਂਦੀ ਆ ਫਿਰ ਅਸੀਂ ਤੋਬਾ ਕਰਦੇ ਫਿਰ ਅਸੀਂ ਚੱਲਦੇ ਹਾਂ ਬਟ ਉਦੋਂ ਸਮਾਂ ਬਹੁਤ ਨਿਕਲ ਗਿਆ ਹੁੰਦਾ ਸਾਡੇ ਨਾਲ ਦੇ ਲੋਕ ਬਹੁਤ ਅੱਗੇ ਚਲੇ ਗਏ ਹੁੰਦੇ ਆ ਮਸੀਹ ਦੇ ਵਿੱਚ ਆਤਮਿਕ ਤੌਰ ਦੇ ਉੱਤੇ ਔਰ ਅਸੀਂ ਫਿਰ ਜ਼ੀਰੋ ਤੋਂ ਸਟਾਰਟ ਹੁੰਦੇ ਹਾਂ ਕਿੰਨੇ ਜਣੇ ਨੂੰ ਸਮਝ ਆ ਰਹੀ ਹੈ ਹਾਲੇਲੂਯਾ ਹਾਲੇਲੂਯਾ ਲਿਖਿਆ 22,000 ਲੋਕ ਵਾਪਸ ਚਲੇ ਗਏ ਉਸ ਤੋਂ ਬਾਅਦ ਪਰਮੇਸ਼ਰ ਨੇ ਫਿਰ ਉਹਨੂੰ ਆਖਿਆ ਹਾਂਜੀ ਅਤੇ 10,000 ਪਿੱਛੇ ਰਹੇ 10,000 ਲੋਕਾਂ ਦੇ ਵਿੱਚੋਂ ਵੀ ਪਰਮੇਸ਼ਵਰ ਨੇ ਅੱਗੇ ਇੱਕ ਪਰਤਾਵਾ ਲਿਆ ਲੋਕਾਂ ਦਾ ਬਸ ਹੁਣ ਪੜ੍ਹਨਾ ਨਹੀਂ ਮੈਂ ਬੋਲਦਾ ਤੁਹਾਨੂੰ ਦੱਸਦਾ ਸੁਣੋ ਬੜੇ ਧਿਆਨ ਦੇ ਨਾਲ ਪਰਮੇਸ਼ਵਰ ਨੇ ਫਿਰ ਲੋਕਾਂ ਦਾ ਪਰਤਾਵਾ ਲਿਆ ਤੁਸੀਂ ਆਪਣੇ ਘਰ ਜਾ ਕੇ ਪੜ੍ਹ ਲੈਣਾ ਉਹਦੇ ਵਿੱਚ ਕੀ ਆ ਪਰਮੇਸ਼ਵਰ ਨੇ ਉਹਨੂੰ ਕਿਹਾ ਕਿ ਇੱਕ ਸਰੋਤੇ ਦੇ ਕੋਲ ਲੋਕਾਂ ਨੂੰ ਲੈ ਕੇ ਜਾ ਕੇ ਦੋ ਨੂੰ ਕਿਹਾ ਉਹ 10,000 ਲੋਕਾਂ ਉਹਨਾਂ ਦੇ ਵਿੱਚੋਂ ਵੀ 300 ਲੋਕਾਂ ਦੇ ਨਾਲ ਪਰਮੇਸ਼ਵਰ ਦੇ ਦਾਸ ਨੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਫਤਿਹ ਪਾਈ ਮਿਦਿਆਨੀ ਲੋਕਾਂ ਦੇ ਉੱਪਰ ਉਸ ਤੋਂ ਬਾਅਦ ਕੀ ਹੋਇਆ ਕਿ ਪਰਮੇਸ਼ਵਰ ਨੇ ਇਹਨਾਂ ਨੂੰ ਕਿਹਾ ਪਾਣੀ ਪੀਣ ਦਾ ਆ ਕੋਈ ਚੱਕਰ ਸਰੋਤੇ ਦੇ ਉੱਤੇ ਲੈ ਜਾ ਕੋਈ ਜੀਭ ਦੇ ਨਾਲ ਇਸ ਤਰ੍ਹਾਂ ਪਾਣੀ ਪੀਏਗਾ ਉਹਨਾਂ ਨੂੰ ਪਰਮੇਸ਼ਵਰ ਨੇ ਕਿਹਾ ਕਿ ਤੂੰ ਇਹਨਾਂ ਨੂੰ ਨਾਲ ਲੈ ਕੇ ਜਾਣਾ ਕੋਈ ਥੱਲੇ ਮੂੰਹ ਕਰਕੇ ਪਾਣੀ ਪੀ ਰਿਹਾ ਪਰਮੇਸ਼ਵਰ ਕਹਿੰਦੇ ਇਹਨਾਂ ਨੂੰ ਨਹੀਂ ਲੈ ਕੇ ਜਾਣਾ ਇਸ ਤਰ੍ਹਾਂ ਕਰਕੇ ਤੁਸੀਂ ਆਪਣੀ ਬਾਈਬਲ ਚ ਪੜ੍ਹ ਸਕਦੇ ਆ 300 ਲੋਕ ਬਸ ਨਾਲ ਗਏ ਸੀ ਔਰ ਕੀ ਹੋਇਆ ਕਿ ਜਦੋਂ ਉਹ ਲੜਾਈ ਲੜਨ ਦੇ ਲਈ ਉਹਨਾਂ ਦਾ ਸਾਹਮਣਾ ਕਰਨ ਦੇ ਲਈ ਮਿਦਿਆਨੀ ਲੋਕਾਂ ਦਾ ਸਾਹਮਣਾ ਕਰਨ ਦੇ ਲਈ ਗਿਦਾਉਨ ਗਿਆ ਉਦੋਂ ਪਰਮੇਸ਼ਵਰ ਨੇ ਕੀ ਕਿਹਾ ਲਿਖਿਆ ਪਰਮੇਸ਼ਵਰ ਨੇ ਗਿਦਾਉਨ ਦੇ ਨਾਲ ਗੱਲ ਕੀਤੀ ਸੁਣੋ ਬੜੇ ਧਿਆਨ ਦੇ ਨਾਲ ਲਾਸਟ ਆਪਾਂ ਪੜਾਅ ਦੇ ਵਿੱਚ ਆ ਗਏ ਹਾਂ ਲਿਖਿਆ ਪਰਮੇਸ਼ਵਰ ਨੇ ਗਿਦਾਉਨ ਦੇ ਨਾਲ ਗੱਲ ਕੀਤੀ ਕਿ ਮੈਂ ਤੈਨੂੰ ਹੁਕਮ ਦਿੰਦਾ ਆ ਕਿ ਤੂੰ ਮਿਦਿਆਨੀਆਂ ਦੇ ਤੰਬੂ ਦੇ ਕੋਲ ਜਾ ਜਿੱਥੇ ਮਿਦਿਆਨੀ ਲੋਕ ਆ ਆਪਣੇ ਪਹਾੜ ਤੋਂ ਹੇਠਾਂ ਉਤਰ ਤੇ ਉਹਨਾਂ ਦੇ ਤੰਬੂ ਕੋਲ ਜਾ ਪਰ ਜੇ ਤੂੰ ਇਕੱਲਾ ਜਾਣ ਤੋਂ ਡਰਦਾ ਤਾਂ ਆਪਣਾ ਇੱਕ ਟਹਿਲੂਆ ਨਾਲ ਲੈ ਲੈ ਲਿਖਿਆ ਗਿਦਾਉਨ ਨੇ ਆਪਣਾ ਟਹਿਲੂਆ ਨਾਲ ਲਿਆ ਫਿਰ ਮਿਦਿਆਨੀਆਂ ਦੇ ਤੰਬੂ ਦੇ ਕੋਲ ਗਿਆ ਕਿਉਂਕਿ ਪਰਮੇਸ਼ਵਰ ਨੇ ਉਹਨੂੰ ਆਖਿਆ ਸੀ ਪਰਮੇਸ਼ਵਰ ਦਾ ਵਿਸ਼ਵਾਸ ਹੋਰ ਵਧਾਉਣਾ ਚਾਹੁੰਦੇ ਸੀਗੇ ਚਿੰਨ ਦੇਣਾ ਚਾਹੁੰਦੇ ਸੀ ਚਮਤਕਾਰ ਦੇਣਾ ਚਾਹੁੰਦੇ ਸੀ ਉਹਨੂੰ ਇੱਕ ਹੋਰ ਨਿਸ਼ਾਨੀ ਦੇਣਾ ਚਾਹੁੰਦੇ ਸੀਗੇ ਕਿ ਮੈਂ ਜਿਉਂਦਾ ਪਰਮੇਸ਼ਵਰ ਆ ਤੁਹਾਨੂੰ ਛਡਾਉਣ ਦੀ ਤਾਕਤ ਰੱਖਦਾ ਆ ਕਿਉਂਕਿ ਅਗਰ ਆਸਾਨੀ ਦੇ ਨਾਲ ਕੋਈ ਕੰਮ ਹੋ ਜਾਵੇ ਤੇ ਬੰਦਾ ਰੱਬ ਦੇ ਉੱਤੇ ਭਰੋਸਾ ਨਹੀਂ ਕਰਦਾ ਉਹ ਕਹਿੰਦਾ ਕਿ ਨਾ ਵੀ ਮੈਂ ਆਪ ਹੀ ਕਰ ਲਿਆ ਖੁਦ ਕਰ ਲਿਆ ਮੇਰੇ ਜ਼ੋਰ ਦੇ ਨਾਲ ਹੋਇਆ ਆ ਜਦੋਂ ਦੁੱਖਾਂ ਦੇ ਵਿੱਚੋਂ ਜਾਂ ਜਿੱਥੇ ਉਮੀਦ ਨਾ ਹੋਵੇ ਉੱਥੋਂ ਕੰਮ ਹੋਵੇ ਫਿਰ ਬੰਦਾ ਕਹਿੰਦਾ ਵਾਕਈ ਪਰਮੇਸ਼ਵਰ ਨੇ ਮੇਰੀ ਪ੍ਰਾਰਥਨਾ ਨੂੰ ਸੁਣਿਆ ਔਰ ਫਿਰ ਕੀ ਹੋਇਆ ਉੱਥੇ ਦੋ ਲੋਕ ਗੱਲਾਂ ਕਰਦੇ ਸੀਗੇ ਤੰਬੂ ਦੇ ਵਿੱਚ ਮਿਦਿਆਨੀ ਲੋਕਾਂ ਦੇ ਦੋ ਸਿਪਾਹੀ ਗੱਲਾਂ ਕਰਦੇ ਪਏ ਸੀਗੇ ਕੀ ਕਰਦੇ ਸੀਗੇ ਇੱਕ ਦੂਸਰੇ ਨੂੰ ਆਖਦਾ ਸੀ ਕਹਿੰਦਾ ਮੈਂ ਰਾਤੀ ਸੁਪਨਾ ਦੇਖਿਆ ਕਹਿੰਦਾ ਮੈਂ ਰਾਤੀ ਸੁਪਨਾ ਕੀ ਦੇਖਿਆ ਕਿ ਇਜ਼ਰਾਈਲੀ ਲੋਕਾਂ ਦਾ ਇੱਕ ਫੁਲਕਾ ਫੁਲਕਾ ਮਤਲਬ ਸਮਝਦੇ ਰੋਟੀ ਗੋਲ ਟਾਈਪ ਦਾ ਭੱਟਾ ਸਾਰਾ ਕਹਿੰਦਾ ਰਿੜਦਾ ਹੋਇਆ ਮਿਦਿਆਨੀਆਂ ਲੋਕਾਂ ਦੇ ਤੰਬੂ ਦੇ ਉੱਤੇ ਆ ਕੇ ਡਿੱਗ ਗਿਆ ਤੇ ਕਹਿੰਦਾ ਵੀ ਉਹਨੇ ਸਭ ਕੁਛ ਭਸਮ ਕਰ ਦਿੱਤਾ ਤੇ ਦੂਸਰਾ ਕਹਿੰਦਾ ਮੈਨੂੰ ਜਾਪਦਾ ਆ ਕਿ ਇਹ ਗਿਦਾਉਨ ਦੀ ਆਵਾਜ਼ ਲੱਗਦੀ ਆ ਕਿ ਗਿਦਾਉਨ ਜਿਹੜਾ ਪਰਮੇਸ਼ਵਰ ਦਾ ਬੰਦਾ ਆ ਉਹਨੂੰ ਪਰਮੇਸ਼ਵਰ ਨੇ ਆਪਣੇ ਲੋਕਾਂ ਦਾ ਛੁਟਕਾਰਾ ਦੇਣ ਦੇ ਲਈ ਚੁਣਿਆ ਆ ਮਿਦਿਆਨੀਆਂ ਲੋਕਾਂ ਨੂੰ ਨਸ਼ਟ ਕਰਨ ਦੇ ਲਈ ਗਿਦਾਉਨ ਨੇ ਇਹ ਗੱਲ ਜਦੋਂ ਸੁਣੀ ਵਾਪਸ ਆ ਗਿਆ ਖੁਸ਼ੀ ਦੇ ਨਾਲ ਝੂੰਮਦਾ ਹੋਇਆ ਲੋਕਾਂ ਨੂੰ ਕਹਿੰਦਾ ਜੈਕਾਰੇ ਗਜਾਓ ਕਹਿੰਦਾ ਪਰਮੇਸ਼ਵਰ ਦੀ ਮਹਿਮਾ ਕਰੋ ਕਹਿੰਦਾ ਮਿਦਿਆਨੀ ਲੋਕਾਂ ਨੂੰ ਉਹਨੇ ਸਾਡੇ ਹੱਥ ਦੇ ਵਿੱਚ ਦੇ ਦਿੱਤਾ ਆ
ਲੋ ਜੀ ਫਿਰ ਹੱਲਾ ਬੋਲਿਆ ਔਰ ਮਿਦਿਆਨੀਆਂ ਲੋਕਾਂ ਨੂੰ ਭਜਾ ਭਜਾ ਕੇ ਮਾਰਿਆ ਔਰ ਇਸਰਾਇਲੀ ਲੋਕ ਜਿਹੜੇ ਆਜ਼ਾਦ ਹੋ ਗਏ। ਇੰਨੀ ਜਲਦੀ ਨਹੀਂ ਆਜ਼ਾਦ ਹੋਏ, ਅੱਗੇ ਵੀ ਗਾਂਹ ਜਾ ਕੇ ਦੇਖਣਾ ਉਹ ਬੜੇ ਮਤਲਬੀ ਲੋਕ ਸੀਗੇ, ਥੋੜੇ ਟਾਈਮ ਲਈ ਆਜ਼ਾਦ ਹੋ ਜਾਂਦੇ ਸੀਗੇ, ਫਿਰ ਪਾਪ ਦੇ ਵਿੱਚ ਚਲੇ ਜਾਂਦੇ ਸੀ, ਫਿਰ ਪਰਮੇਸ਼ਵਰ ਨੂੰ ਭੁੱਲ ਜਾਂਦੇ ਸੀਗੇ, ਫਿਰ ਪਰਮੇਸ਼ਵਰ ਦੇ ਹੁਕਮਾਂ ਦੀ ਉਲੰਘਣਾ ਕਰਦੇ ਸੀਗੇ। ਪਰਮੇਸ਼ਵਰ ਫਿਰ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ ਜਿੱਦਾਂ ਅੱਜ ਦੇ ਦਿਨ। ਹਾਲੇਲੂਯਾ ਹਾਲੇਲੂਯਾ। ਅਸੀਂ ਲੋਕ ਸਾਰੇ ਚੱਲਦੇ ਆ, ਦੁੱਖਾਂ ਚ ਕਿਹੜਾ ਡਿੱਗਦਾ ਆ, ਗਰੀਬੀ ਚ ਕਿਹੜਾ ਡਿੱਗਦਾ ਆ, ਜਿਹੜਾ ਚੱਲਦਾ ਚੱਲਦਾ ਆਪਣੀ ਖੁਆਇਸ਼ਾਂ ਨੂੰ ਨਾਲ ਲੈ ਕੇ ਚੱਲਦਾ, ਜਿਹੜਾ ਖੁਆਇਸ਼ਾਂ ਦੇ ਵਿੱਚ ਡਿੱਗ ਜਾਂਦਾ ਆ, ਜਿਹੜਾ ਪਾਪ ਦੇ ਵਿੱਚ ਡਿੱਗ ਜਾਂਦਾ, ਆਪਣੇ ਦਾਹਵੇ ਤੋਂ ਬਾਹਰ ਚਲਾ ਜਾਂਦਾ ਆ, ਉਹ ਬੰਦਾ ਗਲਤੀਆਂ ਕਰਦਾ ਆ ਔਰ ਉਹ ਬੰਦਾ ਦੁੱਖਾਂ ਦੇ ਵਿੱਚ ਚਲਾ ਜਾਂਦਾ। ਚੱਲਦੇ ਅਸੀਂ ਦੌੜ, ਸਾਰੇ ਦੌੜ ਰਹੇ ਹਾਂ, ਪਰ ਰਸਤੇ ਚ ਕਈ ਕਈ ਛੱਡ ਜਾਂਦੇ। 22,000 ਲੋਕ ਵਾਪਸ ਚਲੇ ਗਏ ਡਰ ਕੇ ਤੇ ਘਾਬਰ ਕੇ, ਕਿਉਂਕਿ ਬਾਈਬਲ ਚ ਲਿਖਿਆ ਜਿਹੜਾ ਸਵਰਗ ਨੂੰ ਰਾਹ ਜਾਂਦਾ ਆ ਉਹ ਭੀੜਾ ਆ, ਉਹਦੇ ਵਿੱਚ ਧੱਕੇ ਲੱਗਣੇ ਆ, ਠੁੱਡਾਂ ਲੱਗਣੀਆਂ ਆ, ਉਹਦੇ ਵਿੱਚ ਦੁੱਖ ਵੀ ਆ, ਪਰੇਸ਼ਾਨੀਆਂ ਵੀ ਆ, ਲੇਕਿਨ ਜਦੋਂ ਉੱਥੇ ਪਹੁੰਚ ਜਾਓਗੇ, ਬਾਈਬਲ ਚ ਲਿਖਿਆ ਉੱਥੇ ਕੋਈ ਦੁੱਖ ਨਹੀਂ ਆ, ਕੋਈ ਭੁੱਖ ਪਿਆਸ ਨਹੀਂ ਆ। ਇੱਥੇ ਸਾਨੂੰ ਭੁੱਖ ਵੀ ਲੱਗਦੀ ਆ, ਪਿਆਸ ਵੀ ਲੱਗਦੀ ਆ, ਬਾਈਬਲ ਚ ਲਿਖਿਆ ਉੱਥੇ ਕੋਈ ਭੁੱਖ ਪਿਆਸ ਨਹੀਂ ਆ। ਬਸ ਆ ਜਿਹੜਾ ਰਸਤਾ ਅਸੀਂ ਤੈਅ ਕਰ ਰਹੇ ਹਾਂ ਇਹਦੇ ਵਿੱਚ ਡੇਢੇ ਠੋਕਰਾਂ ਲੱਗਣੀਆਂ ਆ, ਪਰ ਉਹਦੇ ਵਿੱਚ ਵੀ ਸਾਨੂੰ ਬਲ ਮਿਲਦਾ ਆ। ਕਿੱਦਾਂ ਮਿਲਦਾ ਬਲ? ਜਦੋਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਜਦੋਂ ਅਸੀਂ ਏਦਾਂ ਪਰਮੇਸ਼ਵਰ ਦੇ ਲੋਕਾਂ ਦੀਆਂ ਕਹਾਣੀਆਂ ਸੁਣਦੇ ਹਾਂ, ਉਹਨਾਂ ਦੇ ਜੀਵਨ ਦੇ ਵਿੱਚ ਕੀ ਹੋਇਆ ਹੈ, ਇਹ ਸਾਨੂੰ ਮਜ਼ਬੂਤ ਕਰਦਾ ਆ। ਤੁਸੀਂ ਦੇਖੋ ਮਿਦਿਆਨੀ ਲੋਕ ਇੰਨੇ ਜ਼ਿਆਦਾ ਕੀੜੀਆਂ ਦੀ ਤਰ੍ਹਾਂ, ਔਰ ਇੱਕ ਪਰਮੇਸ਼ਵਰ ਦਾ ਬੰਦਾ ਜਿਹੜਾ ਉਸ ਸਮੇਂ ਕਣਕ ਕਰ ਰਿਹਾ ਸੀਗਾ, ਕਣਕ ਬੀਜ ਰਿਹਾ ਸੀਗਾ ਜਾਂ ਉਹਨੂੰ ਛਾਟ ਰਿਹਾ ਸੀਗਾ, ਉਦੋਂ ਪਰਮੇਸ਼ਵਰ ਨੇ ਆ ਕੇ ਉਹਨਾਂ ਗੱਲ ਕੀਤੀ, ਪਰਮੇਸ਼ਵਰ ਦੇ ਨਬੀ ਨੇ ਆ ਕੇ ਉਹਨਾਂ ਗੱਲ ਕੀਤੀ, ਕਿੱਦਾਂ ਪਰਮੇਸ਼ਵਰ ਨੇ ਉਹਨੂੰ ਛੁਟਕਾਰਾ ਦਿੱਤਾ। ਪਰ ਲੋਕ ਫਿਰ ਵੀ ਨਹੀਂ ਸਮਝ ਰਹੇ, ਅੱਜ ਵੀ ਇਸੇ ਤਰ੍ਹਾਂ ਹੈ, ਅੱਜ ਵੀ ਲੋਕ ਥੋੜਾ ਟਾਈਮ ਚੱਲਦੇ ਆ, ਜਦੋਂ ਛੁਟਕਾਰਾ ਮਿਲ ਜਾਂਦਾ, ਆਸ਼ੀਸ਼ ਮਿਲ ਜਾਂਦੀ, ਫਿਰ ਪੁਰਾਣੀ ਜ਼ਿੰਦਗੀ ਦੇ ਵਿੱਚ, ਫਿਰ ਪਾਪ ਦੇ ਵਿੱਚ, ਫਿਰ ਬੁਰਾਈ ਦੇ ਵਿੱਚ, ਔਰ ਫਿਰ ਜਦੋਂ ਦੁੱਖ ਹੁੰਦਾ ਆ ਫਿਰ ਤੌਬਾ ਕਰਦੇ ਆਉਂਦੇ ਦੌੜਦੇ ਚਰਚ ਦੇ ਵਿੱਚ। ਬਾਈਬਲ ਸਾਨੂੰ ਸਿਖਾਉਂਦਾ ਆ, ਸਾਨੂੰ ਮਜ਼ਬੂਤ ਕਰਦਾ ਆ। ਅੱਜ ਸਾਨੂੰ ਕੀ ਸਿੱਖਣ ਨੂੰ ਮਿਲਦਾ ਆ ਬਾਈਬਲ ਦੇ ਵਿੱਚੋਂ, ਕਿ ਅਸੀਂ ਪਰਮੇਸ਼ਵਰ ਦੇ ਵਿੱਚ ਚੱਲਦੇ ਜਾਈਏ ਔਰ ਦਾਇਰੇ ਦੇ ਵਿੱਚ ਰਹੀਏ, ਦਾਇਰੇ ਦੇ ਵਿੱਚ ਰਹੀਏ, ਜਿੱਥੇ ਬਾਈਬਲ ਦੇ ਵਿੱਚ ਜੋ 10 ਹੁਕਮ ਸਾਨੂੰ ਦਿੱਤੇ ਆ ਉਹ ਇੱਕ ਦਾਇਰਾ ਆ, ਬਾਈਬਲ ਦੇ ਵਿੱਚ ਜੋ ਪਰਮੇਸ਼ਵਰ ਨੇ ਸਾਨੂੰ ਹੁਕਮ ਦਿੱਤੇ ਉਹ ਇੱਕ ਦਾਇਰਾ ਆ ਸਾਡੇ ਆਲੇ ਦੁਆਲੇ, ਔਰ ਉਹ ਸਾਨੂੰ ਪ੍ਰੋਟੈਕਟ ਵੀ ਕਰਦਾ ਆ। ਇਹ ਨਹੀਂ ਹੈ ਕਿ ਜਿਹਨੂੰ ਮਰਜ਼ੀ ਆ ਕੇ ਸ਼ੈਤਾਨ ਜਿਹਦੇ ਮਰਜ਼ੀ ਵਿੱਚ ਵੜ ਜਾਂਦਾ ਆ, ਨਹੀਂ ਇਸ ਤਰ੍ਹਾਂ ਨਹੀਂ ਆ, ਉਹਦੇ ਵਿੱਚ ਹੀ ਵੜੇਗਾ, ਉਹਨੂੰ ਪਰੇਸ਼ਾਨ ਕਰੇਗਾ ਜਿਹੜਾ ਪਰਮੇਸ਼ਵਰ ਦੇ ਵਚਨਾਂ ਦੇ ਉਲਟ ਚੱਲੇਗਾ, ਉਲੰਘਣਾ ਕਰੇਗਾ, ਸ਼ੈਤਾਨ ਉਹਦੇ ਵਿੱਚ ਹੀ ਵੜੇਗਾ। ਤੁਸੀਂ ਨੋਰਮਲ ਦੇਖਦੇ ਆ ਜਦੋਂ ਕਿਸੇ 'ਚ ਦੁਸ਼ਟ ਆਤਮਾ ਜ਼ਾਹਿਰ ਹੁੰਦਾ ਹੈ, ਜਦੋਂ ਨਿਕਲਦਾ ਕਿੱਦਾਂ ਸਿਰ ਘੁਮਾਉਂਦੇ ਆ ਲੋਕ, ਸਾਡੇ 'ਚ ਨਹੀਂ ਵੜ ਜਾਂਦਾ। ਅਸੀਂ ਪਰਮੇਸ਼ਵਰ ਦੀ ਕਿਰਪਾ ਨਾਲ ਕੱਢਦੇ ਹਾਂ, ਸਾਡੇ ਵਿੱਚ ਕਿਉਂ ਨਹੀਂ ਵੜ ਜਾਂਦਾ? ਕਿਉਂਕਿ ਅਸੀਂ ਦਾਇਰੇ ਦੇ ਵਿੱਚ ਰਹਿੰਦੇ ਹਾਂ, ਉਹਨਾਂ ਦੇ ਵਿੱਚ ਦੁਸ਼ਟ ਆਤਮਾ ਜਾਂਦਾ ਆ, ਉਹਨਾਂ ਨੂੰ ਪਰੇਸ਼ਾਨ ਕਰਦਾ ਹੈ ਜਿਹੜੇ ਦਾਇਰੇ ਤੋਂ ਬਾਹਰ ਚਲੇ ਜਾਂਦੇ ਆ ਆਪਣੀ ਇੱਛਾਵਾਂ ਦੇ ਵਿੱਚ, ਖੁਆਇਸ਼ਾਂ ਦੇ ਵਿੱਚ। ਕਿੰਨੇ ਜਣਿਆਂ ਨੂੰ ਸਮਝ ਆ ਰਹੀ ਹੈ? ਅੱਜ ਤੋਂ ਬਾਅਦ ਤਾਂ ਨਹੀਂ ਕਹੋਗੇ ਕਿ ਦੌਣ ਦੇ ਬਾਰੇ ਪਤਾ ਨਹੀਂ, ਕਿੰਨੇ ਜਣਿਆਂ ਨੂੰ ਪਤਾ ਲੱਗ ਗਿਆ ਕਿ ਦੌਣ ਦੇ ਬਾਰੇ? ਹਾਲੇਲੂਯਾ ਹਾਲੇਲੂਯਾ। ਆਪਣੇ ਘਰ ਜਾ ਕੇ ਇੱਕ ਦੋ ਚੈਪਟਰ ਅੱਗੇ ਪਿੱਛੇ ਪੜ੍ਹ ਲੈਣਾ, ਹੋਰ ਵੀ ਕਲੀਅਰ ਹੋ ਜਾਏਗਾ। ਆਈਏ ਆਪਣੀਆਂ ਅੱਖਾਂ ਨੂੰ ਬੰਦ ਕਰੀਏ।